जस टीवी देख रहे हो तुसीं, मैं केपी सिंह तुहाड़ा स्वागत करता हाँ। करतारपुर लांघे ते सहमति वालियां खबरां आईयां, बैठक हुई है, तीजी बैठक हुई है, ये संयुक्त सकत्र पद्धर की बैठक हुई है। इस तो पहला 14 मार्च में बैठक हुई सी, 14 जुलाई में बैठक हुई सी, तो हुण एक होर बैठक हुई है। इस बैठक में मनिया जा रहा सीगा कि करतारपुर लांघे बारे जिहड़े सारे डिक्के हैगे आ उन्हां ते सहमति बन जाएगी, पर कुछ मुद्दों ते असहमति हैगी, पर बहुतियां ते सहमति है, एक चंगी खबर हैगी है। इस दे बावजूद सानू इस मुद्दे ते डिबेट करनी पवेगी कि करतारपुर लांघे ते हुण की है बाकी। फीस चार्जिंग इशू पे बाकी सारे मुद्दों पे सहमति हो गई है। अपने काम के इंडियन जिम्मेदार हैं, जो उन्होंने करना है हम खोल देंगे। आई बहस क्यों कर रहे हैं, टू द पॉइंट, तुम्हें पॉइंट टू पॉइंट दस दिए। करतारपुर लांघे मुतलक भारत पाकिस्तान संयुक्त सकत्र पद्धर की बैठक हुई है, उस तो पहला 2 बैठक हो चुकी हैं, टैक्नीकल लैवल दिया बैठक भी हो चुकी हैं, उस तो बाद ही ये सारिया बैठक तय होंगे। अटारी सरहद हुई बैठक में 2 मुद्दों छड़ के बहुतियां सहमति बनी है, एक चंगी खबर है। वीज़ा फ्री यात्रा से सहमति बन गई है, सारा साल खुला रहेगा लांघा, बहुत अहम खबर है। रोजाना 5000 श्रद्धालुओं से सहमति है, तो विशेष मौके पर होर श्रद्धालु जा सकेंगे, जिमें गुरपुरब कोई होर होगा जां विसाखी होगी, योजे जोड़े मौके आएंगे उदों वध श्रद्धालु जाएंगे। पाकिस्तान वालों $20 प्रति श्रद्धालु सर्विस फीस से भारत को इतराज है। प्रोटोकॉल अधिकारी भारत ने मंगे सके, प्रोटोकॉल अधिकारी साढ़े नाल जाएंगे, श्रद्धालुओं के नाल रहेंगे, भारत की मांग फिलहाल नामंजूर की है पाकिस्तान ने। पाकिस्तान का प्रतिक्रम आया कि साडा टीचा नवंबर है, लांघे का 90% काम पूरा हो चुका है, अगली आखिरी गेट की बैठक लिए भारत को सद्दा दिता गया। डॉक्टर मुहम्मद फैसल एक गल कह रहे हैं जो मीडिया को संबोधन कर रहे सन। दोनों मुल्कों वालों की प्रतिक्रम दिता गया, पहला सुन लिए। स्पिरिट को रिस्पेक्ट करते हुए हम पाकिस्तान से उम्मीद करते हैं कि पीपल्स प्रोजेक्ट है, ये कोई और दूसरे किस्म का नहीं, ये बिल्कुल एक पीपल्स प्रोजेक्ट है। लोगों की सेंटिमेंट को देखते हुए, अक्रॉस रिलीजियस फेस, अक्रॉस नेशनैलिटीज, उसको देखते हुए ये किया जा रहा है। तो हम पाकिस्तान गवर्नमेंट से उम्मीद करेंगे कि फीस वाले मसले पे वे थोड़ी फ्लेक्सिबिलिटी दिखाएं और हमारी रिक्वेस्ट को मंजूर करें। और दूसरी छोटी सी हमारी रिक्वेस्ट है, वो भी पिलग्रिम्स के हक में है कि हमारे प्रोटोकॉल ऑफिसर्स डेली इतने लोग जाएंगे, हर उम्र के, हर तरह के हेल्थ स्टेटस के लोग जाएंगे, तो थोड़े से प्रोटोकॉल ऑफिसर्स डेली हम चाहेंगे उनकी हिफाजत के लिए साथ जाएँ, फैसिलिटेशन के लिए जाएँ। हमने उन्हें इन्वाइट किया है कि आखिरी मीटिंग के लिए नेक्स्ट टाइम वो यहाँ आ जाएँ और जितना जल्दी हो सकता है वो मीटिंग करके जो आखिरी 2-3 स्टिकिंग पॉइंट्स हैं उस पर एग्री कर लिया जाए और इसको मुकम्मल कर लिया जाए। दिस हाईवे विल बी कंप्लीटेड बाय एंड सितंबर दिस ईयर फॉर द रोबस्ट, वेरी रोबस्ट एंड केयरफुली डिजाइंड सिक्योरिटी आर्किटेक्चर दैट इज बीन ऑल्सो फाइनलाइज्ड, इट्स ऑल्सो बीन पुट इन प्लेस, इट विल बी इन प्लेस बिफोर द ऑपरेशनलाइजेशन ऑफ द कॉरिडोर। We are quite confident, the government of India along with the government of Punjab is quite confident that we will be ready to commence the pilgrimage through Kartarpur Sahib corridor on the auspicious occasion of the 550th birth anniversary of Sri Guru Nanak Dev Ji. Ji, apne kaam ke Indian zimmedar hain, je unhone karna hai, hum khol denge ji 550vi pe November mein. जिस तरह वज़ीर आज़म साहब ने कहा है और हमारी तकरीबन तमाम चीज़ें मुकम्मल हैं, बल्कि हम सोच रहे हैं कि इंशाल्लाह इसी माह में मीडिया का एक विज़िट वहाँ पे करवा देंगे ताकि आप खुद देख लें कि राहदारी के मामले में सड़क और जो एंट्री पॉइंट्स बनने हैं और जो बसें जहाँ चलनी हैं और कैसे वो सारा मामला होना है, ये हम इस प्लान कर रहे हैं, आप लोगों को ले चलेंगे इसी माह में जनाब। सवाल को पूछा जाएगा, बड़ा सवाल यह पूछा जाएगा इस डिबेट के विच, करतारपुर लांघे मुतलक तीजी बैठक हुई, भारत पाकिस्तान ने कौन सी रणनीति अपनाई, इस उत्ते चर्चा करेंगे। पैनल साडा मौजूद है, गाना तुहाडा तारफ करा रहे विक्रमजीत सिंह सीनियर पत्रकार ने। विक्रमजीत सिंह तुहाडा बहुत स्वागत है। करतारपुर लांघे बारे जो भी डिबेट होती है विक्रमजीत सिंह खरा सद्या जाता है, क्योंकि ये दोनों मुल्कों के जो अहम मुद्दे है उन्होंने चंगी तरह समझते हैं। विक्रमजीत सिंह तुहाडा बहुत स्वागत है। गुरप्रीत सिंह ढिल्लों भारतीय जनता पार्टी बुलारिया ढिल्लों साहब तुहाडा बहुत स्वागत है। मालवीन सिंह माली पोलीटिकल कमेंटेटर तौर पर साडे मौजूद रहेंगे, माली साहब तुहाडा बहुत स्वागत है। अमरिंदर सिंह साबका मैंबर ने श्रोमणी गुरद्वारा प्रबंधक कमेटी के, अमरिंदर सिंह जी तुहाडा बहुत स्वागत है। इन्होंने तकरीबन 8 साल मैंबर रहे हैं। सब तो पहला सवाल गुरप्रीत ढिल्लों तुहानू करना चाहूँगा। गुरप्रीत ढिल्लों, जो कुछ सहमति हुई है इस बैठक दे विच, तुसी या $20 वाली जड़ी फीस है की है उस ते इतराज़ क्यों प्रकट कर रहे हो? देखो, बहुत ही वधिया अज जड़ा मैं कहना डिसीजन हुए ने और कुछ गल्लां विच रह गईयां ने। सारयां दी पहलां ते इह आवाज़ां उठदियां सीगियां कि शायद एक करतारपुर कोरीडोर जड़ा है ना मुकम्मल सिरे ना चढ़ सके या कुछ होवे,
लेकिन बहुत तेजी नाल साड़ी सरकार ने भी उधरों पाकिस्तान ने भी एफर्ट्स किए, सारा रस्ता जिहड़ा बन के तैयार होने वाला है और अगले महीने जिथों तक गल की जा रही है नवंबर दे विच ते वैसे ही स्टार्ट हो जाएगा। हुण की है कि दो इहो जिहे मसले हैगे ने जिहदे विच भारत ने कहा है कि जे इहदे नाल ਸ਼ਰਧਾਲੂਆਂ ਦੀਆਂ ਭਾਵਨਾਵਾਂ ਜੁੜੀਆਂ ਨੇ ਔਰ ਇਹ ਸ਼ਰਧਾ ਦੇ ਤਹਿਤ ਜਾਣ ਦੀ ਗੱਲਬਾਤ ਹੈ। ਇਸ ਕਰਕੇ ਇਹ ਜਿਹੜੀ ਫੀਸ ਤੁਸੀਂ ਕਹਿ ਰਹੇ ਹੋ $20 ਦੀ ਵੀ ਇਹ ਨਾ ਰੱਖੀ ਜਾਵੇ, ਇਹ ਇਹਨੂੰ ਫ੍ਰੀ ਆਫ ਕਾਸਟ ਕਿਹਾ ਹੀ ਨਹੀਂ, ਤੁਸੀਂ ਜਜਮੈਂਟਲ ਮੈਨੂੰ ਕੋ ਕਰ ਰਹੇ ਹੋ ਕੀਤਾ ਜਾਵੇ। ਹਾਂ ਮੈਂ ਤਾਂ ਇਹ ਕਿਹਾ $20 ਫੀਸ ਤੇ ਤੁਹਾਨੂੰ ਇਤਰਾਜ਼ ਕਿਉਂ? ਨਹੀਂ ਉਹ ਇੱਕ ਭਾਵਨਾਵਾਂ ਦੀ ਗੱਲ ਹੈ ਵੀ ਇਹਦੇ ਵਿੱਚ ਫੀਸ ਕਾਹਦੀ, ਹੁਣ ਆਪਾਂ ਕਿਸੇ ਮੰਦਿਰ ਗੁਰਦੁਆਰੇ ਮੱਥਾ ਟੇਕਦੇ ਹਾਂ, ਦਰਸ਼ਨ ਕਰਨ ਦੀ ਥੋੜੀ ਫੀਸ ਮੰਗ ਰਹੇ ਆ। ਹਾਂ ਦਰਸ਼ਨ ਕਰਨ ਦੀ ਥੋੜੀ ਫੀਸ ਮੰਗ ਰਹੇ ਆ, ਉਹ ਤਾਂ ਸਰਵਿਸ ਚਾਰਜ ਮੰਗ ਰਿਹਾ ਸਰ। ਇੱਕ ਉਹਨਾਂ ਨੇ ਜਿਹੜਾ ਆਈ ਕਾਰਡ ਬਣਾ ਕੇ ਦੇਣਾ ਜਾਂ ਪਰਮਿਟ ਬਣਾ ਕੇ ਦੇਣਾ, ਜਿਹੜੀ ਪ੍ਰੋਸੈਸਿੰਗ ਹੋਣੀ ਹੈ ਉੱਥੇ। ਇਤਰਾਜ਼ ਤੋਂ ਤੁਹਾਡਾ ਭਾਵ ਇਹ ਥੋੜੀ ਹੈ ਕਿ ਅਸੀਂ ਉਹਦੇ ਵਿੱਚ ਕੋਈ ਬਹੁਤ ਵੱਡਾ ਅੜਿੱਕਾ ਪਾਉਣ ਦੀ ਗੱਲ ਹੋਈ ਹੈ ਜਾਂ ਕੁਝ ਹੋਈ ਹੈ, ਇੱਕ ਜਸਟ ਇੱਕ ਆਪਣੇ ਵੱਲੋਂ ਰੱਖਿਆ ਗਿਆ ਕਿ ਹਾਂ ਵੀ ਤੁਸੀਂ ਇਹ ਜੇ ਇਹਨੂੰ ਵੇਵ ਆਫ ਕਰ ਸਕਦੇ ਹੋ ਤਾਂ ਕਰੋ, ਕਿਉਂਕਿ ਇੱਕ ਚੰਗੇ ਕੰਮ ਵਾਸਤੇ ਆ ਤਾਂ ਇਹ ਨਾ ਲੋਕਾਂ ਦੇ ਉੱਤੇ ਬੋਝ ਪਵੇ। ਕਈ ਗਰੀਬ ਬੰਦੇ ਵੀ ਹੁੰਦੇ ਜਿਹਨਾਂ ਨੇ ਜਾਣ ਦੀ ਇੱਛਾ ਹੁੰਦੀ ਹੈ ਬਾਬੇ ਨਾਨਕ ਦੇ ਦਰਬਾਰ ਦਾ, ਮੱਥਾ ਟੇਕਣ ਦੀ ਇੱਛਾ ਹੁੰਦੀ ਆ, ਉਹ ਨਹੀਂ ਵੀ ਕਈ ਅਫੋਰਡ ਕਰ ਸਕਦੇ ਇੰਨਾ, ਤੋ ਇਸ ਕਰਕੇ ਇੱਕ ਥੋੜਾ ਵੇਵਰ ਦੀ ਗੱਲ ਹੋਈ ਆ। ਹੋਰ ਤਾਂ ਇਹਦੇ ਬਾਅਦ ਕੋਈ ਵਿਸ਼ਵਾਸ ਨਹੀਂ ਲੈ ਸਕਦੇ। ਇਸ ਇਤਰਾਜ਼ ਤੇ ਕਿੰਤੂ ਕਰਨਾ ਚਾਹੀਦਾ ਕਿਉਂਕਿ ਇਹ ਕਹਿ ਰਹੇ ਕਿ ਸੈਂਟੀਮੈਂਟਸ ਹੈ ਸ਼ਰਧਾਲੂਆਂ ਦੇ, $20 ਫੀਸ ਕਿਉਂ ਰੱਖੀ ਹੈ? $20 ਜੇ ਅਸੀਂ ਮੰਨ ਕੇ ਚੱਲੀਏ, ਜੇ ਅੱਜ ਦਾ ਰੇਟ ਅਸੀਂ ਮੰਨੀਏ, ਤਕਰੀਬਨ 1500 ਰੁਪਇਆ ਪਰ ਪ੍ਰਤੀ ਸ਼ਰਧਾਲੂ ਮੇਰੇ ਖਿਆਲ ਬਣੂਗਾ। ਦੇਖੋ KP, ਜਿਹੜੀ ਸਟੇਟਮੈਂਟ ਆਈ ਹੈ ਗਵਰਨਮੈਂਟ ਆਫ ਇੰਡੀਆ ਦੀ ਆਫਟਰ ਦ ਮੀਟਿੰਗ ਮਿਸਟਰ ਦਾਸ ਨੇ ਦਿੱਤੀ ਹੈ, ਉਹਦੇ ਵਿੱਚ ਉਹਨਾਂ ਦੇ ਸਟਾਰਟਿੰਗ ਦੇ ਜਿਹੜੇ 4 ਪੁਆਇੰਟ ਨੇ ਬੜੇ ਪੋਜ਼ਿਟਿਵ ਨੇ। ਉਹਨਾਂ ਨੇ ਵੈਲਕਮ ਕੀਤਾ ਕਿ ਸਾਡੀ ਮੋਰ ਔਰ ਲੈਸ ਅਗਰੀਮੈਂਟ ਹੋ ਗਈ ਹੈ ਮੇਨ ਪੁਆਇੰਟਸ 'ਤੇ। ਫਿਰ ਉਹਨਾਂ ਨੇ ਕਿਹਾ ਕਿ ਥੋੜ੍ਹੀ ਬਹੁਤੀ ਅਗਰੀਮੈਂਟ ਸਾਡੀ $20 ਫੀਸ 'ਤੇ ਹੈਗੀ ਹੈ, ਅਤੇ ਦੂਜਾ ਔਨ ਵੀ ਕਾਉਂਸਲਰ ਐਂਡ ਪ੍ਰੋਟੋਕੋਲ ਐਕਸੈਸ ਟੂ ਦੀ ਪਿਲਗ੍ਰਿਮਸ। ਨਾਓ ਜਿਹੜੀ ਸਟੇਟਮੈਂਟ ਅਸੀਂ TV 'ਤੇ ਵੀ ਦੇਖ ਰਹੇ ਹਾਂ ਮਿਸਟਰ ਦਾਸ ਦੀ ਗਵਰਨਮੈਂਟ ਆਫ ਇੰਡੀਆ ਦੀ, ਉਹ ਵੀ ਉਹਨਾਂ ਨੇ ਕਿਹਾ ਕਿ ਥੋੜ੍ਹੀ ਬਹੁਤੀ ਸਾਨੂੰ ਇਸ ਚੀਜ਼ 'ਤੇ ਡਿਸਅਗਰੀਮੈਂਟ ਹੈਗੀ ਹੈ $20 ਵਾਲੀ ਫੀਸ 'ਤੇ। ਬਟ ਇਹਦਾ ਜਿਹੜਾ ਮੀਡੀਆ ਸਾਡੀ ਪ੍ਰੋਜੈਕਟ ਕਰ ਰਹੀ ਹੈ ਕਿ ਬਹੁਤ ਵੱਡਾ ਡਿਸਅਗਰੀਮੈਂਟ ਹੋ ਗਿਆ ਹੈ ਔਰ ਪਾਕਿਸਤਾਨ ਸਕਟਲ ਕਰਨ ਕੋਸ਼ਿਸ਼ ਕਰ ਰਿਹਾ ਕਰਤਾਰਪੁਰ ਇਨੀਸ਼ੀਏਟਿਵ ਦਾ, ਮੈਨੂੰ ਲੱਗਦਾ ਸਾਨੂੰ ਉਸ 'ਤੇ ਵੀ ਸ਼ੁਡ ਬੀ ਕੇਅਰਫੁਲ ਕਿ ਇਹ ਮੀਡੀਆ ਇਹਨੂੰ ਐਗਜ਼ੈਜਰੇਟ ਕਰ ਰਹੀ ਹੈ। ਇੱਕ ਹੋਰ ਚੀਜ਼ ਵੀ ਆ, ਜਦੋਂ ਇਹ ਕਿਹਾ ਜਾ ਰਿਹਾ ਕਿ ਦਰਸ਼ਨ ਵਾਲੀ ਫੀਸ ਰੱਖੀ ਗਈ ਆ, ਇਸ 'ਤੇ ਇਤਰਾਜ਼ ਹੋਣਾ ਚਾਹੀਦਾ। ਦ ਪੁਆਇੰਟ ਇਜ਼ ਕਿ ਇਟ ਇਜ਼ ਨੋਟ ਅ ਸਿੰਪਲ ਦਰਸ਼ਨ ਆਫ ਅ ਗੁਰਦੁਆਰਾ, ਠੀਕ ਹੈ। ਯੈਸ, ਅਗਰ ਤੁਸੀਂ ਗੁਰਦੁਆਰੇ ਜਾ ਰਹੇ ਹੋ ਆਪਣੇ ਦੇਸ਼ ਵਿੱਚ ਤਾਂ ਫਰੀ ਐਂਟਰੀ ਹੈ, ਬਟ ਇੱਥੇ ਤੁਸੀਂ ਕਿਸੇ ਹੋਰ ਦੇਸ਼ ਵਿੱਚ ਜਾ ਰਹੇ ਹੋ ਥਰੂ ਅ ਕੋਰੀਡੋਰ। ਨਾ ਇਹ ਜਿਹੜੀ$20 ਦੀ ਫੀ ਹੈ, ਇਹ ਪ੍ਰੋਸੈਸਿੰਗ ਫੀ ਜਾ ਕੇ ਕਹਿੰਦੇ ਨੇ ਇਹਨਾਂ ਨੇ ਵਰਡ ਯੂਜ਼ ਕੀਤਾ ਸਰਵਿਸ ਫੀ ਹੈਗੀ ਹੈ। ਐਜ਼ ਯੂ ਰਾਈਟਲੀ ਸੈਡ, ID ਕਾਰਡ ਬਣੇਗਾ, ਉਹਨਾਂ ਦਾ ਕੋਰੀਡੋਰ ਹੈ, ਉਹਨਾਂ ਦੇ ਪ੍ਰੋਟੋਕੋਲਸ ਹੈਗੇ ਨੇ, ਉਹਨਾਂ ਦੀ ਸਿਕਿਉਰਿਟੀ ਹੈ, ਇਨਫਰਾਸਟਰਕਚਰ ਹੈ, ਉਹਨਾਂ ਦੇ ਵੀ ਬੜੇ ਖਰਚੇ ਨੇ। ਸੋ ਮੇਨ ਮੁੱਦਾ ਤਾਂ ਇਹ ਹੈ ਕਿ ਅਸੀਂ ਉਹਨਾਂ ਦੇ ਦੇਸ਼ ਵਿੱਚ ਜਾ ਰਹੇ ਹਾਂ, ਉਹ ਤਾਂ ਨਹੀਂ ਸਾਡੇ ਕੋਲ ਆ ਰਹੇ। ਇਟ ਇਜ਼ ਦੇਅਰ ਸੋਵਰਨ ਰਾਈਟ ਟੂ ਡਿਸਾਈਡ ਕਿ ਅਸੀਂ ਫੀਸ ਚਾਰਜ ਕਰਨੀ ਹੈ। ਅਸੀਂ ਵੈਟੀਕਨ ਜਾਂਦੇ ਹਾਂ, ਸਾਊਦੀ ਅਰੇਬੀਆ ਮੱਕਾ ਮਦੀਨਾ 'ਤੇ ਕਿੰਨਾ ਫੀਸ ਚਾਰਜ ਕਰਦੇ ਆਪਣੇ ਮੁਸਲਮਾਨ ਭਰਾਵਾਂ ਤੋਂ, ਉਹ ਮੁਫਤਾਂ ਨਹੀਂ ਜਾਣ ਦਿੰਦੇ। ਸੋ ਪਾਕਿਸਤਾਨ ਦੀ ਇਕੋਨਮੀ ਫੇਲ ਕਰ ਰਹੀ ਹੈ, ਉਹ ਇਹਨੂੰ ਯੂਜ਼ ਕਰਨਗੇ ਐਂਡ ਵਿਦ ਦੇ ਆਰ ਵਿਦ ਇਨ ਦੇਅਰ ਰਾਈਟਸ। ਆਈ ਥਿੰਕ ਇਹਦੇ ਵਿੱਚ ਪਾਕਿਸਤਾਨ ਕਾਫੀ ਪੈਸਾ ਬਣਾਏਗਾ ਔਰ ਆਈ ਥਿੰਕ ਇਸ ਚੀਜ਼ ਨਾਲ ਵੀ ਸਾਡੇ ਕੁਛ ਜਿਹੜੇ ਹਿੰਦੁੱਤਵਾ ਦੇ ਗਰੁੱਪਸ ਨੇ ਉਹਦੇ ਨਾਲ ਚਿੜ ਰਹੇ ਨੇ, ਅੰਦਰੋਂ ਆਉਣਾ ਦਿਲ ਚਿੜ ਰਿਹਾ। ਉਹ ਇਹ ਹੈਗੀ ਹੈ ਕਿ ਅਗਰ ਤੁਸੀਂ 5000 ਪਿਲਗ੍ਰਮਸ ਅਲਾਓ ਕਰਦੇ ਹੋ ਇੱਕ ਦਿਨ ਵਿੱਚ, $20 ਫੀ, ਦੈਟ ਮੀਨਸ ਤੁਹਾਡਾ $1,00,000 ਹੋ ਗਿਆ ਪਰ ਡੇ। $1,00,000 ਪਰ ਡੇ ਮੀਨਸ ਅਗਰ ਤੁਸੀਂ 365 ਦਿਨ ਲਗਾਓ ਤਾਂ ਇਟ ਬਿਕਮਸ $36.5 million ਅ ਈਅਰ ਜਸਟ ਫੋਰ ਦੀ ਪਿਲਗ੍ਰਮ ਗੋਇੰਗ ਫਰੋਮ ਦੀ ਇੰਡੀਆ ਸਾਈਡ। ਜਿਹੜੇ ਬਾਹਰੋਂ ਸਿੱਖਸ ਆਉਣਗੇ ਔਰ ਉਹ ਆਉਣਗੇ ਉੱਥੇ ਟੂਰਿਜ਼ਮ ਕਰਨਗੇ, ਉੱਥੇ ਠਹਿਰਨਗੇ, ਉਹਨਾਂ ਦਾ ਹੋਰ ਪੈਸਾ। ਸੋ ਪਾਕਿਸਤਾਨ ਇਜ਼ ਯੂਜ਼ਿੰਗ ਇਟ ਆਲਸੋ ਐਜ਼ ਐਨ ਇਕਨੋਮਿਕ ਥਿੰਗ। ਸੋ ਆਈ ਥਿੰਕ ਸਾਨੂੰ ਕੋਈ ਜ਼ਿਆਦਾ ਰਾਈਟਸ ਨਹੀਂ ਹੈਗੇ ਟੂ ਕ੍ਰੀਏਟ ਹਲੋਬਲੂ। ਆਈ ਥਿੰਕ ਸਾਡੀ ਮੀਡੀਆ ਵਿਕਰਮਜੀਤ ਇਸ ਨੂੰ ਐਡਾ ਵੱਡਾ ਮੁੱਦਾ ਬਣਾਉਣ ਦੀ ਜ਼ਰੂਰਤ ਨਹੀਂ ਹੈ। ਸਾਡੀ ਮੀਡੀਆ ਵਿੱਚ ਇਹ ਜਿਹੇ ਲੋਕ ਬੈਠੇ ਨੇ ਜਿਹੜੇ ਇਸ ਮੁੱਦੇ ਨੂੰ ਉਠਾ ਕੇ ਨੈਗੇਟਿਵਿਟੀ ਉਹਨਾਂ ਦੀ ਸ਼ੋਅ ਕਰ ਰਹੀ ਹੈ, ਉਹ ਕਰਤਾਰਪੁਰ ਕੋਰੀਡੋਰ ਦੇ ਵੈਸੇ ਹੀ ਖਿਲਾਫ ਨੇ। ਚਲੋ ਉਹਨਾਂ ਨੂੰ ਬਹਾਨਾ ਚਾਹੀਦਾ। ਵੈਸੇ ਵੀ ਇੱਕ ਨਿੱਕੀ ਜਿਹੀ ਗੱਲ ਹੀ ਹੋਈ ਹੈ ਕਿ ਤੁਸੀਂ ਆਪਣਾ ਇਧਰੋਂ ਆਬਜੈਕਸ਼ਨ ਲਾਇਆ, ਜੇ ਮੰਨੀ ਜਾਏਗੀ ਤਾਂ ਠੀਕ ਹੈ, ਉਹਨਾਂ ਕਹਿੰਦੇ ਫਲੈਕਸੀਬਿਲਟੀ ਦਿਖਾਉਣੀ ਚਾਹੀਦੀ ਹੈ। ਚਲੋ ਇੱਕ ਮਿੰਟ ਫਲੈਕਸੀਬਿਲਟੀ ਦਿਖਾ ਦੇ ਕਰਤਾ ਠੀਕ ਨਹੀਂ ਦਿਖਾਏਗਾ ਤਾਂ ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ ਕਰਤਾਰਪੁਰ ਲਾਂਘੇ ਤੇ ਹੁਣ ਕੀ ਬਾਕੀ ਹੈਗਾ ਕੀ ਸਾਰੇ ਡਿੱਕੇ ਚੌਥੀ ਬੈਠਕ ਵੀ ਦੂਰ ਹੋ ਜਾਣਗੇ। ਪਾਕਿਸਤਾਨ ਨੇ ਸੱਦਾ ਭਾਰਤ ਨੂੰ ਦੇ ਦਿੱਤਾ ਕਿ ਚੌਥੀ ਬੈਠਕ ਲਈ ਤੁਸੀਂ ਆ ਜਾਓ ਤੇ ਜਲਦੀ ਆ ਜਾਓ ਤੇ ਜੇ ਸਾਰੇ ਇਹ ਮੁੱਦੇ ਜਿਹੜੇ ਉਹ ਨਿਬੇੜ ਦਿੱਤੇ ਜਾਣ, ਕੀ ਚੌਥੀ ਬੈਠਕ ਦੇ ਸਾਰੇ ਮੁੱਦਿਆਂ 'ਤੇ ਸਹਿਮਤੀ ਬਣ ਜਾਵੇਗੀ। ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ ਜਿਹੜੇ ਤੁਹਾਡੇ ਸਾਡੇ ਮਨਾਂ ਵਿੱਚ ਹੈਗੇ ਆ, ਉਹਨਾਂ ਸਵਾਲਾਂ ਨੂੰ ਪੁੱਛਣਾ ਲਾਜ਼ਮੀ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਾਂਗਾ ਜ਼ਰੂਰ।
फीस चार्जिंग इशू पे बाकी सारे मुद्दों पे सहमति हो गई है। अपने काम के इंडियन जिम्मेदार हैं जो उन्होंने करना है, हम खोल देंगे। फिर बड़ा सवाल ये पूछ रहे इस डिबेट के करतारपुर लांघे मुतालक तीजी बैठक में भारत पाकिस्तान ने कि रणनीति अपनाई? मालवीय सिंह मालिक विक्रमजीत सिंह तो जो मैं सवाल किया गुरप्रीत ढिल्लों जो सवाल किया गुरप्रीत ढिल्लों कहते भी असी तो एक मुद्दा चुकया है जो वे ऑफ कर देंगे सेंटीमेंट्स को देख के तो असी उनका वैलकम कर देंगे। विक्रमजीत ने जी गल की है एक पॉइंट आउट उन्होंने किया है कि हिंदू तो फोर्सिस ये क्यों आ जाएं ने जो ये गलबात होंगी है उदो $20 की फीस में ही हिंदू तो फोर्सिस का नाम आ रहा क्यों? ਇਹਦਾ ਕਾਰਨ ਇਹ ਹੈ ਵੀ ਅਸਲ ਕਰਤਾਰਪੁਰ ਲਾਂਘੇ ਨੂੰ ਜੇ ਤਾਂ ਆਪਾਂ ਆਈਸੋਲੇਟ ਕਰਕੇ ਦੇਖਾਂਗੇ ਫਿਰ ਕਈ ਗੱਲਾਂ ਸਾਨੂੰ ਸਮਝ ਨਹੀਂ ਆਉਂਦੀਆਂ। ਜਦੋਂ ਨਵਜੋਤ ਸਿੰਘ ਸਿੱਧੂ ਨੇ ਮਸਲਾ ਉਭਾਰਿਆ ਜਾਂ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਹੈ ਵੀ ਆਹ ਹੋਣ ਜਾ ਰਿਹਾ, ਉਹਨੇ ਉਹਦੇ ਨਾਲ ਇਹ ਗੱਲਾਂ ਉਭਾਰੀਆਂ ਸੀ ਵੀ ਇਹ ਬਾਬੇ ਨਾਨਕ ਦਾ ਜਿਹੜਾ ਸੰਦੇਸ਼ ਆ ਨਾ ਆਪਸੀ ਭਾਈਚਾਰੇ ਦਾ ਸਰਬੱਤ ਦੇ ਭਲੇ ਦਾ, ਇਹ ਉਹਨੂੰ ਇੱਕ ਜੈਸਚਰ ਆ, ਇਹਦੇ ਨਾਲ ਜਿਹੜਾ ਸਾਡਾ ਬਾਰਡਰ ਆ ਉਹ ਵੀ ਖੁੱਲੂਗਾ, ਵਪਾਰ ਵੀ ਖੁੱਲੂਗਾ, ਅਮਨ ਅਤੇ ਸ਼ਾਂਤੀ ਵੀ ਹੋਊਗੀ। ਇੱਕ ਵੱਡਾ ਪਰਸਪੈਕਟਿਵ ਆ ਇਹਦੇ ਪਿੱਛੇ। ਉਦੋਂ ਪਹਿਲਾਂ ਵੀ ਤੁਸੀਂ ਦੇਖੋ ਸਾਰਕ ਬਣਿਆ, ਬਾਜਪਾਈ ਜੀ ਗਏ ਜਿਨ੍ਹਾਂ ਨੇ ਕਿਹਾ ਵੀ ਗੁਆਂਢੀ ਨਹੀਂ ਬਦਲੇ ਜਾ ਸਕਦੇ, ਗੁਆਂਢੀਆਂ ਨਾਲ ਅਮਨ ਸ਼ਾਂਤੀ ਦੀ ਲੋੜ ਆ। ਇਹ ਹੁਣ ਜੋ ਬੰਬੇ ਤੋਂ ਕੋਰੀਡੋਰ ਫਰੈਟ ਬਣਾਇਆ ਜਾ ਰਿਹਾ, ਕਲਕੱਤਾ ਤੋਂ ਬਣਾਇਆ ਜਾ ਰਿਹਾ, GT ਰੋਡ ਐਡੀ ਵੱਡੀ ਬਣ ਰਹੀ ਆ, ਇੱਕ ਵੱਡਾ ਪ੍ਰੋਜੈਕਟ ਆ, ਜਿਵੇਂ ਦੁਨੀਆ ਆਪਾਂ ਕਹਿੰਦੇ ਹਾਂ ਗਲੋਬਲ ਪਿੰਡ ਬਣ ਰਹੀ ਆ ਨਾ ਜੀ, ਇਹ ਲਾਂਘੇ ਖੁੱਲ੍ਹਣੇ ਨੇ, ਹੱਦਾਂ ਸਰਹੱਦਾਂ ਟੁੱਟਣੀਆਂ ਨੇ, ਕਿਉਂਕਿ ਸਿਆਸੀ ਮਾਲੀ ਸਾਹਿਬ ਜਿਹੜੀ ਤੁਸੀਂ ਕਹਿੰਦੇ ਹੱਦਾਂ ਸਰਹੱਦਾਂ ਟੁੱਟ ਰਹੀਆਂ, ਜਦੋਂ ਕਰਤਾਰਪੁਰ ਲਾਂਘੇ ਬਾਰੇ ਗੱਲਬਾਤ ਸ਼ੁਰੂ ਹੋਈ ਸੀ, ਜਦੋਂ ਅਸੀਂ ਇਸ ਡਿਬੇਟ ਦੇ ਵਿੱਚ ਸਵਾਲ ਕਰਦੇ ਸੀਗੇ ਕਿ ਕਰਤਾਰਪੁਰ ਲਾਂਘਾ ਜਿਹੜਾ ਉਹ ਸ਼ਾਂਤੀ ਦਾ ਰਾਹ ਬਣ ਸਕਦਾ ਹੈਗਾ, ਉਦੋਂ ਸਾਰੇ ਇਸ ਤੋਂ ਇਨਕਾਰੀ ਸੀ, ਅੱਜ ਸਾਰੇ ਕਹਿ ਰਹੇ ਕਰਤਾਰਪੁਰ ਲਾਂਘਾ ਸ਼ਾਂਤੀ ਦਾ ਰਾਹ ਬਣ ਸਕਦਾ। ਨਹੀਂ, ਹੱਦਾਂ ਸਰਹੱਦਾਂ ਟੁੱਟਣ ਤੋਂ ਮੇਰਾ ਮਤਲਬ ਇਹ ਆ ਹੱਦਾਂ ਸਰਹੱਦਾਂ ਇਹ ਰਹਿਣਗੀਆਂ, ਆਵਾਜਾਈ ਮੋਕਲੀ ਹੋਊ, ਵਪਾਰ ਖੁੱਲੂ, ਇੱਕ ਦੂਜੇ ਨਾਲ ਜੰਗ, ਉਹੀ ਸ਼ਾਂਤੀ ਦਾ ਰਾਹ ਹੁੰਦਾ, ਉਹੀ ਸ਼ਾਂਤੀ ਦਾ ਰਾਹ ਹੋ। ਸੋ ਇਸ ਕਰਕੇ ਕਿਉਂਕਿ ਭਾਰਤ ਦੀਆਂ ਆਪਦੀਆਂ ਮਜਬੂਰੀਆਂ ਨੇ, ਉੱਥੋਂ ਦੀ ਸਰਕਾਰ ਦੀਆਂ ਆਪਦੀਆਂ ਮਜਬੂਰੀਆਂ ਨੇ, ਜਿਹਦੇ ਕਰਕੇ ਕਿਤੇ ਨਾ ਕਿਤੇ ਪੰਗੇ ਨੇ, ਜਿਹੜੇ ਜਿਵੇਂ ਕਹਿੰਦੇ ਨੇ ਸਾਰੇ ਕਾਸੇ ਨਾਲ ਅੱਡ ਕਰਕੇ ਦੇਖੋ ਜੀ, ਇਹਨੂੰ ਅੱਡ ਕਿਵੇਂ ਕੀਤਾ ਜਾ ਸਕਦਾ? ਇੱਕ ਸ਼ੁਰੂਆਤ ਆ, ਸ਼ੁਰੂਆਤ ਵੀ ਬਾਬੇ ਨਾਨਕ ਦੇ ਸੰਦੇਸ਼ ਦੀ, ਬਾਬੇ ਨਾਨਕ ਬਾਰੇ ਜੋ ਉਹਦਾ ਸੰਦੇਸ਼ ਆ ਉਹ ਤੁਹਾਨੂੰ ਸਾਰਿਆਂ ਨੂੰ ਵੀ ਪਤਾ। ਇਸ ਕਰਕੇ ਜਿਹੜੀਆਂ ਛੋਟੀਆਂ ਗੱਲਾਂ ਨੇ ਨਾ ਜੀ, ਐਵੇਂ ਖਾਂਦਰੀ ਦਾੜੀ ਹਿਲਦੀ ਵਾਲੀਆਂ ਗੱਲਾਂ ਨੇ, ਐਡੀ ਉਹ ਗੱਲ ਲੱਗਦੀ ਹੈ, ਇੰਡੀਆ ਸਰਕਾਰ ਕਹਿੰਦੇ ਅਸੀਂ ਪੈਸੇ ਦੇਵਾਂਗੇ ਜੀ, ਅਰਬਾਂ ਖਰਬਾਂ ਦਾ ਬਜਟ ਆ, ਮੱਕੇ ਵਾਲਿਆਂ ਨੂੰ ਵੀ ਤੁਸੀਂ ਸਬਸਿਡੀ ਦਿੰਦੇ ਹੋ, ਇਹ ਠੀਕ ਆ ਢਿੱਲੋਂ ਸਾਹਿਬ ਦੀ ਗੱਲ ਵੀ ਇੱਕ ਗੱਲ ਕਰਨ ਖਾਤਰ ਗੱਲ ਆ, ਇਹ ਕੋਈ ਐਡੀ ਗੱਲ ਨਹੀਂ। ਦੂਜਾ ਕੁਐਸਚਨ ਆ ਜਿਹੜਾ ਪ੍ਰੋਟੋਕੋਲ ਅਧਿਕਾਰੀਆਂ ਦੇ ਭੇਜਣ ਦਾ, ਇਹ ਦੇਖੋ ਮੈਂ ਵੀ ਜਥੇ ਦੇ ਵਿੱਚ ਪਾਕਿਸਤਾਨ ਗਿਆ, ਅੱਧਾ ਜਥਾ ਜਿਹੜਾ ਉਹ ਸਰਕਾਰ ਦਾ ਹੁੰਦਾ, ਅਫਸਰ ਜਾਂਦੇ ਨੇ ਸਾਰੇ ਕਾਸੇ ਨਾਲ, ਇਹ ਨਹੀਂ ਵੀ ਅਧਿਕਾਰੀ ਨੂੰ ਜਾਣ ਦੇਣਗੇ, ਇਹਨਾਂ ਦੇ ਅਧਿਕਾਰੀ ਇਦੋਂ ਬਿਨਾਂ ਵੀ ਉੱਥੇ ਚਲੇ ਜਾਣਗੇ। ਸੋ ਇਸ ਕਰਕੇ ਮੈਨੂੰ ਲੱਗਦਾ ਦੋਹੇ ਛੋਟੇ ਜਿਹੇ ਇਸ਼ੂ ਨੇ, ਇਹਨਾਂ ਦੀ ਕੋਈ ਮਤਲਬ ਹੈ ਨਹੀਂ। ਹਾਂ, ਜਿਹੜੇ ਮੀਡੀਆ ਦੀ ਤੁਸੀਂ ਗੱਲ ਕਰਦੇ ਹੋ, ਜੋ ਭਾਈ ਸਾਹਿਬ ਨੇ ਗੱਲ ਕੀਤੀ ਵੀ ਜਿਹੜੇ ਜਿਹੜੇ ਅਸਲ 'ਚ ਜੰਗ ਚਾਹੁੰਦੇ ਨੇ, ਜਿਹੜੇ ਲੜਾਈ ਚਾਹੁੰਦੇ ਨੇ, ਜਿਹੜੇ ਅਮਨ ਸ਼ਾਂਤੀ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਦਾ ਜਿਹੜਾ ਰਾਸ਼ਟਰਵਾਦ ਆ ਉਹ ਜੰਗ ਤੋਂ ਬਿਨਾਂ ਟਲਦਾ ਨਹੀਂ, ਉਹਨਾਂ ਦੇ ਰਾਸ਼ਟਰਵਾਦ ਨਹੀਂ ਨਹੀਂ ਉਹ TRP ਦੇ ਖਾਤਰ ਵੀ ਲੱਗੇ ਰਹਿੰਦੇ ਸਾਰੀ ਦਿਹਾੜੀ, ਹੁਣ ਉਹੀ ਚਲਾਈ ਜਾਂਦੇ ਸੋਚ ਇਹ ਆ, ਇੱਕ ਸੋਚ ਇਹ ਆ ਵੀ ਪਾਕਿਸਤਾਨ ਨਾਲ ਦੁਸ਼ਮਣੀ ਕ੍ਰੀਏਟ ਕਰਕੇ ਰੱਖੋ, ਹਾਲਾਂਕਿ ਸਮੇਂ ਦੀ ਲੋੜ ਆ ਅਮਨ ਅਤੇ ਸ਼ਾਂਤੀ ਦੀ। ਉਹ ਫੋਰਸ ਆ ਉਹਨੂੰ ਤੁਸੀਂ ਬ੍ਰਾਹਮਣਿਕਲ ਫੋਰਸਿਸ ਕਹਿ ਲਓ, ਉਹਨਾਂ ਨੂੰ ਤੁਸੀਂ ਰਾਸ਼ਟਰਵਾਦੀ ਫੋਰਸਿਸ ਕਹਿ ਲਓ, ਉਹਨਾਂ ਨੂੰ ਤੁਸੀਂ ਮੁਸਲਿਮ ਵਿਰੋਧੀ ਫੋਰਸਿਸ ਕਹਿ ਲਓ, ਉਹ ਕਰਦੀਆਂ ਨੇ ਆਪਣਾ ਕੰਮ, ਠੀਕ ਆ ਗੱਲ ਹੈ। ਅਮਰਿੰਦਰ ਸਿੰਘ, ਤੁਸੀਂ ਸਾਬਕਾ ਮੈਂਬਰ ਹੋ ਸ਼੍ਰੋਮਣੀ ਕਮੇਟੀ ਦੇ, ਤਕਰੀਬਨ 8 ਸਾਲ ਤੁਸੀਂ ਰਹੇ ਹੋ, ਸਵਾਲ ਹੈਗਾ ਅਮਰਿੰਦਰ ਸਿੰਘ, ਜਦੋਂ ਇੱਥੋਂ ਜੱਥੇ ਜਾਂਦੇ ਆ, ਇਸ ਤੋਂ ਇਲਾਵਾ ਵੀ ਧਾਰਮਿਕ ਜੱਥੇ ਜਾਂਦੇ ਰਹੇ ਹੈਗੇ ਆ, ਉਹਨਾਂ ਦੇ ਲਈ ਪਾਕਿਸਤਾਨ ਦਾ ਵਤੀਰਾ ਕਿਹੋ ਜਿਹਾ ਹੁੰਦਾ? ਜਦੋਂ ਹੁਣ ਕਰਤਾਰਪੁਰ ਲਾਂਘੇ ਲਈ ਚਾਹੇ ਤੁਸੀਂ ਜੱਥੇ ਦੀ ਸ਼ਕਲ ਵਿੱਚ ਜਾਓ, ਚਾਹੇ ਤੁਸੀਂ ਇਕੱਲੇ ਜਾਓ, ਉਦੋਂ ਵਤੀਰਾ ਬਦਲ ਜਾਵੇਗਾ? ਦੇਖੋ KP ਜੀ, ਜਿਵੇਂ ਵਿਕਰਮ ਜੀ ਨੇ ਕਿਹਾ, ਮਾਲੀ ਸਾਹਿਬ ਨੇ ਕਿਹਾ ਅਤੇ ਇਹਨਾਂ ਨੇ ਕਿਹਾ, ਇਹਨਾਂ ਨੇ ਆਪਣੇ ਆਪਣੇ ਵਿਊਜ਼ ਰੱਖੇ। ਮੇਰਾ ਇਹ ਮੰਨਣਾ ਹੈ ਕਿ ਬਈ ਫਰੋਮ ਡੇ 1 ਜਦੋਂ ਤੋਂ ਕਰਤਾਰਪੁਰ ਲਾਂਘੇ ਦੀ ਗੱਲ ਹੋਈ ਹੈ, ਇਹਦੇ ਵਿੱਚ ਜਿਹੜੀ ਹਿੰਦੂ ਮਾਇੰਡ ਸੈੱਟ ਹੈਗਾ ਉਹਨੇ ਓਬਸਟੈਕਲ ਹੀ ਕ੍ਰੀਏਟ ਕੀਤਾ। ਸਭ ਤੋਂ ਪਹਿਲਾਂ ਇਹ ਗੱਲ ਸ਼ੁਰੂ ਕੀਤੀ ਨਵਜੋਤ ਸਿੱਧੂ ਨੇ ਅਤੇ ਜਨਰਲ ਬਾਜਵਾ ਨੇ, ਅਤੇ ਉਹ ਨਵਜੋਤ ਸਿੱਧੂ ਦੇ ਆਉਂਦੇ ਹੀ ਇੰਡੀਆ ਦੇ ਵਿੱਚ ਇੰਡੀਅਨ ਮੀਡੀਆ ਜਾਂ ਇੰਡੀਅਨ ਗੌਰਮੈਂਟ ਨਾਲ ਉਹ ਉਹਨਾਂ ਨੇ ਹੱਲਾ ਚੱਕਿਆ ਨਵਜੋਤ ਸਿੱਧੂ ਦੇ ਖਿਲਾਫ਼ ਕਿ ਉਸ ਨੂੰ ਉਹ ਚੁੱਪ ਕਰਾ ਕੇ ਹਟੇ। ਹਿੰਦੂਸਤਾਨ ਤੋਂ ਇਲਾਵਾ ਉਹਨਾਂ ਨੇ ਕੁਛ ਦੇਖਣਾ ਨਹੀਂ ਹੈ ਕਿ ਵੀ ਜਿਹੜਾ ਹਿੰਦੁਸਤਾਨ ਦੇ ਵਿੱਚ ਰਹਿਣਾ ਚਾਹੁੰਦਾ ਉਹਨੂੰ ਐਜ਼ ਅ ਹਿੰਦੂ ਰਹਿਣਾ ਪਏਗਾ, ਉਹ ਜਿਹੜਾ ਮਾਈਂਡ ਸੈੱਟ ਹੈਗਾ ਨਾ ਉਹ ਇਹ ਸਾਰਾ ਪ੍ਰੋਬਲਮ ਕ੍ਰੀਏਟ ਕਰ ਰਿਹਾ। ਤੁਸੀਂ ਇਹ ਦੇਖੋ ਕਿ ਬਈ ਹੁਣ ਜਦੋਂ ਸਰਕਾਰ ਇਹ ਇਸ਼ੂ ਟੇਕ ਅਪ ਕਰਦੀ ਪਈ ਹੈ, ਜੁਆਇੰਟ ਸੈਕਟਰੀ ਲੈਵਲ ਦੀ ਬੈਠਕ ਹੋ ਰਹੀ ਹੈ, ਉਸ ਦੇ ਵਿਚਾਲੇ ਅਸੀਂ ਹਿੰਦੂਤਵ ਦੇ ਏਜੰਡੇ ਦੀ ਗੱਲ ਕਿਉਂ ਕਰਨੇ ਪਏ? ਮੈਂ ਉੱਥੇ ਆ ਰਿਹਾ ਨਾ, ਮੈਂ ਉੱਥੇ ਆ ਰਿਹਾ, ਇਹ ਸਾਰੇ ਐਪੀਸੋਡ ਦੇ ਵਿੱਚ ਸੈਕਿੰਡ ਪਿਕਚਰ ਜਿਹੜੀ ਸਿੱਖਾਂ ਦੀ ਆਈ ਉਹ ਗੋਪਾਲ ਚਾਵਲੇ ਦੀ ਆਈ, ਉਹਦੇ 'ਤੇ ਵੀ ਇਹਨਾਂ ਨੇ ਕਿੰਤੂ ਕਰਤੀ। ਅਤੇ ਹੁਣ ਤੁਸੀਂ ਇਹ ਦੇਖੋ ਇਸ ਪੂਰੇ ਡਾਇਲੋਗ ਦੇ ਵਿੱਚ ਕਿਤੇ ਤੁਹਾਨੂੰ ਬਾਬੇ ਨਾਨਕ ਦੇ ਦਰਸ਼ਨਾਂ ਦੀ ਗੱਲ ਹੋ ਰਹੀ ਹੈ, ਸਿੱਖਾਂ ਦਾ ਕੋਈ ਨੁਮਾਇੰਦਾ ਨਹੀਂ ਆ ਉਹਦੇ ਵਿੱਚ, ਗਵਰਨਮੈਂਟ ਆਫ ਇੰਡੀਆ ਦੇ ਕੋਲ ਸਿੱਖ ਨਹੀਂ ਹੈਗੇ,
ਉਹਨਾਂ ਕੋਲ ਹੈਗੇ ਆ, ਉਹ ਕਿਸੇ ਸਿੱਖ ਨੂੰ ਵੀ ਪਲੇਸ ਕਰ ਸਕਦੇ ਸੀ ਉੱਥੇ, ਉਹ ਬੈਟਰ ਅੰਡਰਸਟੈਂਡ ਕਰਦਾ ਸਿੱਖ ਸਾਈਕੀ ਨੂੰ, ਉਹ ਬੈਟਰ ਉਹਨੂੰ ਰਿਫਲੈਕਟ ਕਰਦਾ ਕਿ $20 ਦੀ ਆਪਾਂ ਘੱਟ ਕਰਾਉਣਾ ਕਿਵੇਂ ਕਰਾਉਣਾ, ਲੇਕਿਨ ਨਹੀਂ ਉਹ ਚਾਹੁੰਦੇ ਆ ਕਿ ਬਈ ਅਸੀਂ ਡੋਮੀਨੇਟ ਕਰਨਾ ਸਭ ਨੂੰ, ਕਿਉਂ ਨਹੀਂ ਇਹ ਕਰ ਰਹੇ। ਸੋ ਮੇਰਾ ਇਹ ਮੰਨਣਾ ਹੈ ਕਿ ਬਈ ਇੱਕ ਵੈਲ ਪਲੈਨਡ ਤਰੀਕੇ ਦੇ ਨਾਲ ਉਹੀ ਜਿਹੜਾ ਮੀਡੀਆ ਦੇ ਵਿੱਚ ਰਿਫਲੈਕਸ਼ਨ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਬਈ ਉਹਨਾਂ ਨੇ ਹਰ ਚੀਜ਼ ਦੇ ਵਿੱਚ ਉਸ ਨੂੰ ਸਾਈਡ ਲਾਈਨ ਮੈਨੂੰ ਇਹਦਾ ਜਵਾਬ ਜ਼ਰੂਰ ਦੇਣਾ, ਜਵਾਬ ਜ਼ਰੂਰ ਦਾ ਮੌਕਾ ਮਿਲੂਗਾ। ਵਿਕਰਮਜੀਤ ਜਿਹੜੀ ਗੱਲ ਇਹ ਕਹਿ ਰਿਹਾ ਕਿ ਇੱਕ ਸਿੱਖ ਸਾਈਕੀ ਹੈ ਜਿਹੜੀ ਉਹ ਇਹਨਾਂ ਚੀਜ਼ਾਂ ਨੂੰ ਪਾਰ ਪਾ ਸਕਦੀ ਹੈਗੀ ਹੈ, ਇਹ ਕਹਿ ਰਹੇ ਡੈਲੀਗੇਸ਼ਨ ਦੇ ਵਿੱਚ ਜਿਹੜੀ ਬੈਠਕ ਹੁੰਦੀ ਹੈ ਉਸ ਦੇ ਵਿੱਚ ਇੱਕ ਸਿੱਖ ਫੇਸ ਹੁੰਦਾ ਤਾਂ ਸ਼ਾਇਦ ਇਹ ਮੁੱਦੇ ਅੜਿੱਕ ਕੇ ਨਾ ਬਣਦੇ। ਤੁਸੀਂ ਇਸ ਨੂੰ ਇਤਫਾਕ ਰੱਖਦੇ ਹੋ ਕਿ ਸਿੱਖ ਡੈਲੀਗੇਸ਼ਨ ਦੇ ਵਿੱਚ ਹੈ ਜਾਂ ਨਹੀਂ? ਦੇਖੋ ਜੀ, ਸਿੱਖ ਡੈਲੀਗੇਸ਼ਨ ਸਿੱਖ ਰੈਪ੍ਰੈਜੈਂਟੇਟਿਵ ਦੀ ਤੁਸੀਂ ਗੱਲ ਤਾਂ ਬਾਅਦ 'ਚ ਕਰੋ, ਤੁਸੀਂ ਕਹਿੰਦੇ ਹੋ ਸਿਰਫ ਹਿੰਦੁੱਤਵਾ ਮਾਇੰਡ ਸੈਟ ਅਮਰਿੰਦਰ ਜੀ ਨੇ ਗੱਲ ਕੀਤੀ ਹੈ, ਬਟ ਨਵਜੋਤ ਸਿੰਧੂ ਨੂੰ ਤਾਂ ਸਭ ਤੋਂ ਜ਼ਿਆਦਾ ਗਾਲਾਂ ਕੱਢੀਆਂ ਅਮਰਿੰਦਰ ਸਿੰਘ ਅਤੇ ਸੁਖਬੀਰ ਬਾਦਲ ਨੇ, ਜਿਹੜੇ ਉਹ ਵੱਡੇ ਸਾਡੇ ਸਿੱਖ ਲੀਡਰ ਬਣੇ ਹੈ, ਦੇ ਆਰ ਦਾ ਵਰਸਟ ਅਟੈਕਰਸ ਆਫ ਨਵਜੋਤ ਸਿੱਧੂ ਐਂਡ ਕਰਤਾਰਪੁਰ। ਅੱਜ ਤੱਕ ਅਮਰਿੰਦਰ ਦੀ ਤੁਸੀਂ ਦੇਖ ਲਓ ਸਪੀਚਾਂ, ਉਹ ਕਹਿੰਦਾ ਕਰਤਾਰਪੁਰ ਤਾਂ ISI ਕੋਰੀਡੋਰ ਹੈ, ਇਹਨਾਂ ਦਾ BJP ਦਾ ਲੀਡਰ RP ਸਿੰਘ ਦਿੱਲੀ ਵਾਲਾ, ਉਹਨੇ ਤਾਂ ਸਟੇਟਮੈਂਟ ਦਿੱਤੀ ਹੈ ਕਰਤਾਰਪੁਰ ਇਜ਼ ਅ ਕੋਰੀਡੋਰ ਆਫ ਟੈਰਰਿਜ਼ਮ ਬਣ ਸਕਦਾ। ਇਹਨਾਂ ਨੂੰ ਪੁੱਛੋ, ਇਹ ਜਿਹੜੇ ਸਿੱਖ ਬਣੇ ਬੈਠੇ ਨੇ। ਬਿਲਕੁਲ ਬਿਲਕੁਲ, ਮੈਂ ਤਾਂ ਕਹਿ ਰਿਹਾ ਬਹੁਤਾਂ ਦੇ ਚਿਹਰੇ ਨੰਗੇ ਹੋ ਗਏ ਇਹੋ ਜਿਹੇ ਬਿਆਨ ਦੇ ਕੇ ਨਾ, ਫਿਰ ਹਿੰਦੂ ਸਿੱਖ ਦੇ ਵਿੱਚ ਪਾੜਾ ਪਾਉਣ ਵਾਲੀ ਗੱਲ ਹੈ। ਗੁਰਪ੍ਰੀਤ ਲੋ ਠੀਕ ਹੈ, ਤੁਸੀਂ ਉਹਦਾ ਜਵਾਬ ਦੇ ਦਿਓ। ਗੁਰਪ੍ਰੀਤ, ਇੱਕ ਗੱਲ ਤੁਸੀਂ ਹੁਣ ਕਹੀ ਹੈ, ਜਦੋਂ ਵਿਕਰਮਜੀਤ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ, ਤੁਸੀਂ ਕਿਹਾ ਵੀ ਹੁਣ ਬੋਲੋ, ਸੁਖਬੀਰ ਸਿੰਘ ਬਾਦਲ ਵਾਲਾ ਜਵਾਬ ਤਾਂ ਤੁਸੀਂ ਦੇ ਦਿਓ, ਕੈਪਟਨ ਅਮਰਿੰਦਰ ਸਿੰਘ ਦਾ ਜਵਾਬ ਬੋਲੋ ਕਿ ਮੈਂ ਸਾਰਿਆਂ ਦਾ ਜਵਾਬ ਦੇਣਾ, ਤੁਹਾਡੇ ਭਾਈ ਵਰ ਰਹੇ ਹੋ, ਮੇਰੇ ਕੋਲ ਸਾਰੀਆਂ ਗੱਲਾਂ ਤੇ ਮੈਂ ਸਪਸ਼ਟ ਹੈਗਾ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦੇਣਾ। ਇਹ ਅਮਰਿੰਦਰ ਜੀ ਨੇ, ਭਾਈ ਸਾਹਿਬ ਨੇ ਹੁਣੇ ਜਿਹੜੀ ਗੱਲ ਕੀਤੀ ਹੈ, ਇਹ ਤਾਂ ਪਰਸੋਂ ਇੱਕ ਡਿਬੇਟ ਚੱਲਦੀ ਸੀ, ਉਹਦੇ 'ਚ ਉਹ ਪਾਕਿਸਤਾਨ ਦੇ ਵਿੱਚੋਂ ਇੱਕ ਕੁੜੀ ਚੁੱਕੀ, ਪਾਕਿਸਤਾਨ ਦੇ ਬੰਦਿਆਂ ਨੇ ਚੱਕੀ, ਉਹਦੇ 'ਤੇ ਵੀ ਇਹਨਾਂ ਨੂੰ RSS ਨਜ਼ਰ ਆਉਂਦੀ ਸੀਗੀ ਕਿ RSS ਦਾ ਕੀਤਾ ਹੋਇਆ ਜੀ, ਦੱਸੋ ਪਾਕਿਸਤਾਨ ਦਾ ਨੁਮਾਇੰਦਾ, ਸੌਰੀ ਪਾਕਿਸਤਾਨ ਦਾ ਬਸ਼ਿੰਦਾ, ਪਾਕਿਸਤਾਨ ਦੀ ਹੀ ਇੱਕ ਲੜਕੀ ਨੂੰ ਚੱਕ ਰਿਹਾ, ਤੇ ਉਹਦੇ 4 RSS ਕਿੱਥੋਂ ਆ ਗਈ? ਹਰ ਗੱਲ ਨੂੰ ਚੁੱਕ ਕੇ ਇਹ ਐਵੇਂ ਦੀ ਨੈਗੇਟਿਵਿਟੀ ਆਪਾਂ ਬੈਠ ਜਾਂਦੇ ਚੈਨਲਾਂ ਦੇ ਉੱਤੇ ਕਰਨ, ਕਿਹੜੇ ਐਵੇਂ ਨਹੀਂ ਬੈਠ ਜਾਂਦੇ। ਮੈਂ ਦੂਜੀ ਗੱਲ, ਵੱਡੀ ਗੱਲ ਇਹ ਕਿ ਨਵਜੋਤ ਸਿੰਘ ਸਿੱਧੂ ਦੇ ਕਿਹਾ ਇਹ ਕੋਰੀਡੋਰ ਨਹੀਂ ਬਣਿਆ, ਇਹ ਗੱਲਬਾਤ ਪਹਿਲਾਂ ਚੱਲ ਰਹੀ ਸੀ। ਨਵਜੋਤ ਸਿੰਘ ਸਿੱਧੂ ਨੂੰ ਸਿਰਫ ਬਾਜਵਾ ਨੇ ਇਹ ਕਨਵੇ ਕੀਤਾ ਸੀ ਕਿ ਸਾਡੀ ਉਹਦੇ 'ਤੇ ਗੱਲ ਚੱਲ ਰਹੀ, ਅਸੀਂ ਸੋਚ ਰਹੇ ਹਾਂ ਉੱਧਰ ਇੰਡੀਆ ਨਾਲ ਵੀ ਇਹਦੇ 'ਤੇ ਗੱਲਬਾਤ ਚੱਲ ਰਹੀ, ਅਤੇ ਨਵਜੋਤ ਸਿੰਘ ਸਿੱਧੂ ਨੇ ਸਿਰਫ ਇਹਨੂੰ ਪਬਲਿਕਲੀ ਨਸ਼ਰ ਕੀਤਾ ਸੀਗਾ ਕਿ ਹਾਂ ਕੋਰੀਡੋਰ ਬਣਨ ਦੀ ਗੱਲ ਹੋ ਰਹੀ ਹੈ। ਇੱਥੇ ਤੁਸੀਂ ਗਲਤ ਹੋ ਕਿ ਨਵਜੋਤ ਸਿੰਘ ਸਿੱਧੂ ਨੇ ਬਣਵਾਤਾ ਜਾਂ ਉਹਦੇ ਕਰਕੇ ਬਣਿਆ, ਇਹ ਗਵਰਨਮੈਂਟ ਟੂ ਗਵਰਨਮੈਂਟ ਗੱਲ ਚੱਲਦੀ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਬਿਲਕੁਲ ਉਹਦੇ ਕਿਤੇ ਉਹਦੇ ਵਿੱਚ ਨਹੀਂ ਆਉਂਦਾ, ਸਿਰਫ ਗੱਲ ਆ ਕੇ ਮੀਡੀਆ 'ਚ ਕਹਿ ਦੇਣਾ, ਅੱਜ ਮੀਟਿੰਗ ਹੋ ਰਹੀ ਹੋਵੇ ਕਿਤੇ, ਇੱਕ ਬੰਦਾ ਬਾਹਰ ਜਾ ਕੇ ਮੀਡੀਆ 'ਚ ਸਾਰਾ ਰੌਲਾ ਪਾ ਦੇ ਜੀ ਉਹ ਮੈਂ ਕਰਵਾਇਆ, ਤੇ ਇਹਦਾ ਮਤਲਬ ਉਹਨੇ ਨਹੀਂ ਕਰਵਾਇਆ ਹੁੰਦਾ, ਗਵਰਨਮੈਂਟ ਟੂ ਗਵਰਨਮੈਂਟ ਸਾਰੀ ਗੱਲ ਹੁੰਦੀ ਹੈ। ਔਰ ਦੂਜੀ ਗੱਲ ਵੱਡੀ ਗੱਲ ਜਿਹੜੀ ਇਹਨਾਂ ਨੇ ਕਹੀ ਸੀ ਭਾਈ ਸਾਹਿਬ ਨੇ ਵੀ ਮੀਡੀਆ ਦਾ ਆਪਣਾ TRP ਵਧਾਉਣ ਦਾ ਇੱਕ ਤਰੀਕਾ ਹੁੰਦਾ, ਉਹ ਸਾਰਾ ਦਿਨ ਅੱਜ ਆਪਾਂ ਦੇਖ ਰਹੇ ਹਾਂ TV ਦੇ ਉੱਤੇ ਉਹੀ ਦਿਖਾਈ ਜਾਂਦੇ ਨੇ ਜੀ, ਪਾਕਿਸਤਾਨ ਡਰਾ, ਫਲਾਣਾ ਹਿਲਾ, ਉਸ ਕੋ ਇਹ ਲਗਾ, ਕਰੰਟ ਲਗਾ, ਵਾਟ ਇਜ਼ ਦਿਸ ਨੌਨਸੈਂਸ? ਜੇ ਇੱਕ ਗੱਲ ਹੋਈ ਆ, ਤੁਸੀਂ ਯਾਰ ਉਹਨੂੰ ਕਿਉਂ ਐਵੇਂ ਬਿਨਾਂ ਮਤਲਬ ਤੋਂ ਅੱਗ ਲਾ ਲਾ ਕੇ ਉਹਨੂੰ ਲੜਾਈ ਵਾਲੇ ਪਾਸੇ ਨੂੰ? ਸਾਡੇ ਇਸ਼ੂਜ਼ ਹੈਗੇ ਨੇ ਆਪਣੇ, ਠੀਕ ਹੈ ਜੀ, ਕਸ਼ਮੀਰ ਦਾ ਇਸ਼ੂ ਹੈ ਉਹ ਅਲੱਗ ਹੈ, ਇਹ ਸਾਰਾ ਸਾਈਮਲਟੇਨੀਅਸਲੀ ਸਾਰਾ ਕੁਝ ਨਾਲ ਨਾਲ ਕਿੰਨਾ ਚੱਲਦਾ ਹੁੰਦਾ। ਇਹ ਗੱਲ ਤੁਸੀਂ ਕਹਿ ਰਹੇ ਹੋ, ਕਾਰਪੋਰ ਦਾ ਲਾਂਘਾ ਅਲੱਗ ਸਾਡੇ ਵਾਸਤੇ ਇੱਕ ਸ਼ਰਧਾ ਦਾ ਵਿਸ਼ੇ ਹੈ, ਔਰ ਸਰਕਾਰ ਬੜੀ ਗੰਭੀਰਤਾ ਦੇ ਨਾਲ ਉਸ ਵਾਲੇ ਪਾਸੇ ਧਿਆਨ ਦਿੰਦੀ ਹੈ। ਚਲੋ ਜੇ ਗੱਲ ਤੁਸੀਂ ਕਹਿ ਰਹੇ ਹੋ, ਛੱਡ ਲਓ, ਮੈਂ ਵੈਲਕਮ ਕਰਦਾ ਇਸ ਗੱਲ ਦਾ। ਜੇ ਗੱਲ ਤੁਸੀਂ ਕਹਿ ਰਹੇ ਹੋ ਕਿ ਸਾਡੇ ਮੀਡੀਆ ਨੂੰ ਵੀ ਸੰਜਮ ਵਰਤਣਾ ਚਾਹੀਦਾ, ਉਧਰ ਲਈ ਮੀਡੀਆ ਨੂੰ ਵੀ, ਇਹਦੇ ਲਈ ਮੀਡੀਆ ਨੂੰ ਵੀ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਕਰਤਾਰਪੁਰ ਲਾਂਘੇ 'ਤੇ ਹੁਣ ਕੀ ਬਾਕੀ ਹੈ, ਅਸੀਂ ਇਹੀ ਸਵਾਲ ਪੁੱਛ ਰਹੇ ਹਾਂ, ਬਾਕੀ ਬਹੁਤ ਕੁਝ ਹੈਗਾ, ਕਿਉਂਕਿ ਬਾਕੀ ਹੈ ਜਿਹੜਾ ਲੜਾਈਆਂ ਜਿਹੜੀਆਂ ਸਟੂਡੀਓ ਦੇ ਬੈਠੇ ਵਿੱਚ ਕਰਾਈਆਂ ਜਾ ਰਹੀਆਂ ਹੈਗੀਆਂ, ਜਿਹੜੀਆਂ ਫੋਰਸਸ ਹੈਗੀਆਂ ਦੋਨਾਂ ਮੁਲਕਾਂ ਦੇ ਵਿੱਚ, ਉਹ ਵੀ ਬਾਕੀ ਹੈਗੀ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਫੀਸ ਚਾਰਜਿੰਗ ਇਸ਼ੂ ਪੇ ਬਾਕੀ ਸਾਰੇ ਮੁਲਕੋਂ ਪੇ ਸਹਿਮਤੀ ਹੋ ਗਈ ਹੈ, ਆਪਣੇ ਕਾਮ ਕੇ ਇੰਡੀਆ ਜ਼ਿੰਮੇਦਾਰ ਹੈ, ਜੋ ਉਹਨਾਂ ਨੇ ਕਰਨਾ ਹੈ ਹਮ ਖੋਲ ਦੇਗੇ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਰਤਾਰਪੁਰ ਲਾਂਘੇ ਮੁਤਲਕ ਤੀਜੀ ਬੈਠਕ ਵਿੱਚ ਭਾਰਤ ਪਾਕਿਸਤਾਨ ਨੇ ਕਿਹੜੀ ਰਣਨੀਤੀ ਅਪਣਾਈ? ਅਮਰਿੰਦਰ ਸਿੰਘ, ਬਿਲਕੁਲ, ਜਿਹੜੇ ਪ੍ਰੋਟੋਕੋਲ ਅਫਸਰ ਹੈ ਉਹਨਾਂ ਦੀ ਹਾਜ਼ਰੀ 'ਤੇ ਪਾਕਿਸਤਾਨ ਨੂੰ ਕਿਉਂ ਉਤਰਾਜ ਹੈ? ਦੇਖੋ, ਪਹਿਲਾਂ ਤੁਹਾਡਾ ਜਵਾਬ ਦੇਣ ਤੋਂ ਪਹਿਲਾਂ ਮੈਂ ਇੱਕ ਇਹਨਾਂ ਦੇ ਜਿਹੜਾ ਆਪਣਾ ਢਿੱਲੋਂ ਸਾਹਿਬ ਨੇ ਗੱਲ ਕੀਤੀ ਕਿ ਬਈ ਇੱਕ ਹੋਰ ਚੈਨਲ ਦੇ ਉੱਪਰ ਜਿਹੜੀ ਡਿਬੇਟ ਚੱਲੀ ਉਹਦੇ 'ਚ ਇਹ ਕਹਿ ਤਾ ਕਿ RSS ਪਾਕਿਸਤਾਨ 'ਚ ਕਰਾ ਰਹੀ ਹੈ। ਮੈਂ ਇਹ ਨਹੀਂ ਸੀ ਕਿਹਾ, ਮੈਂ ਕਿਹਾ ਸੀ ਕਿ RSS ਦਿੱਲੀ ਦੇ ਵਿੱਚ ਜਿਹੜਾ ਪਾਕਿਸਤਾਨ ਅੰਬੈਸੀ ਦੇ ਸਾਹਮਣੇ ਤਮਾਸ਼ਾ ਹੋ ਰਿਹਾ ਉਹ RSS ਕਰਵਾ ਰਹੀ ਹੈ। ਚਲੋ ਆਪਾਂ ਛੱਡ ਗਏ, ਆਪਾਂ ਡਿਬੇਟ ਨੂੰ ਡੀਰੇਲ ਕਰ ਦਵਾਂਗੇ, ਕਿਉਂਕਿ ਸਾਰੇ ਚਾਹੁੰਦੇ ਪਏ ਡੀਰੇਲ ਹੋ ਜਾਵੇ ਡਿਬੇਟ, ਮੈਂ ਨਹੀਂ ਚਾਹੁੰਦਾ। ਪਰ ਅਸੀਂ ਮੁੱਦੇ ਤੇ ਆਈਏ ਕਿ ਮੇਰਾ ਇਹ ਮੰਨਣਾ ਹੈ ਕਿ ਬਈ ਜਿਵੇਂ ਮਾਲੀ ਸਾਹਿਬ ਨੇ ਕਿਹਾ ਕਿ ਬਈ
ਉਹ ਮਤਲਬ ਇੰਨੀ ਵੀ ਕੀ ਲੋੜ ਹੈ ਜਦੋਂ ਅਗਲਿਆਂ ਨੇ ਤੁਸੀਂ ਇੱਥੇ ਸਾਰਾ ਕੁਝ ਦੋਨੋਂ ਮੁੱਦੇ ਗੈਰ ਵਾਜਬ ਲੱਗਦੇ ਪਏ ਆ ਦੇਖੋ ਮੈਂ ਤਾਂ ਮੇਰਾ ਮੰਨਣਾ ਹੈ ਕਿ ਸਿੱਖ ਹੈ ਹੀ ਨਹੀਂ ਉਹਦੇ ਚ ਹਿੰਦੁਸਤਾਨ ਨੂੰ ਕੋਈ ਸਿੱਖ ਮਿਲਿਆ ਹੀ ਨਹੀਂ ਉਸ ਡੈਲੀਗੇਸ਼ਨ ਬਿਠਾਉਣ ਲਈ ਸਿੱਖ ਸਾਈਕ ਨੂੰ ਅੰਡਰਸਟੈਂਡ ਹੀ ਨਹੀਂ ਕਰ ਰਿਹਾ ਲੈਵਲ ਦੀ ਟਾਕ ਹੋ ਰਹੀ ਆ ਤੁਸੀਂ ਇਹਨੂੰ ਸਿੱਖ ਸਾਈਕ ਸਿੱਖ ਸਾਈਕ ਵੀ ਨਹੀਂ ਬਣਦਾ ਵੀ ਨਹੀਂ ਬਣਦਾ ਸਭ ਨਾਲੇ ਇੱਕ ਗੱਲ ਸੁਣੋ ਚਲੋ ਮੈਂ ਆਪਣੀ ਭਾਵਨਾ ਦੱਸ ਰਿਹਾ ਅੱਜ ਮੈਂ ਆਪਣੀ ਕੋਰੀਡੋਰ ਅੱਜ ਗੁਰਨਾ ਆਰਐਸਐਸ ਨੂੰ ਮੇਰੀ ਭਾਵਨਾ ਨਹੀਂ ਲੱਗੇ ਨਾ ਲੱਗੇ ਜਿੱਥੇ ਤਾਂ ਹਰ ਸਾਲ ਜਾਂਦੇ ਆ ਆਰਐਸਐਸ ਨੂੰ ਮੇਰੀ ਭਾਵਨਾ ਚੰਗੀ ਨਹੀਂ ਲੱਗ ਰਹੀ ਨਾ ਲੱਗੇ ਮੈਂ ਆਪਣੀ ਭਾਵਨਾ ਰੱਖ ਰਿਹਾ ਕਿ ਸਿੱਖ ਉਹਦੇ ਚ ਨੁਮਾਇੰਦਾ ਚਾਹੀਦਾ ਸੀ ਪਾਕਿਸਤਾਨ ਨੇ ਇੱਕ ਪਾਇਆ ਉਹਨੂੰ ਤੁਸੀਂ ਇਸ ਗੱਲ ਦਾ ਤੁਸੀਂ ਪਹਿਲਾਂ ਵੀ ਨਹੀਂ ਦਿੱਤਾ ਸੀ ਵਿਕਰਮ ਜੀ ਜਿਹੜਾ ਜਿਹੜਾ ਸੌਂਟ ਟੂ ਗੈਟ ਇਨਟੂ ਦ ਸਿੱਖ ਰੈਪਰੈਜ਼ੈਂਟੇਟਿਵ ਬਿਕੋਜ਼ ਸਪੋਜ਼ਿੰਗ ਅਮਰਿੰਦਰ ਆਪਣਾ ਕੋਈ ਸਿੱਖ ਰੈਪਰੈਜ਼ੈਂਟੇਟਿਵ ਭੇਜਦਾ ਹੈਗਾ ਅਮਰਿੰਦਰ ਦੀ ਤੁਹਾਨੂੰ ਪਤਾ ਹੀ ਹੈ ਸੈਂਟਰਲ ਗਵਰਨਮੈਂਟ ਆਫ ਇੰਡੀਆ ਦੀ ਲਾਈਨ ਟੋ ਕਰਦਾ ਹੈਗਾ ਅਗਰ ਗਵਰਨਮੈਂਟ ਆਫ ਇੰਡੀਆ ਵੀ ਐਂ ਰੱਖੇਗਾ ਉਹ ਪਪਟ ਜਿਹਾ ਬਣਾ ਕੇ ਰੱਖ ਦੇਣਗੇ ਠੀਕ ਹੈ ਜੋ ਉਹਨਾਂ ਦੀ ਲਾਈਨ ਹੈ ਉਹ ਉਹਦਾ ਉਹ ਕਰਨਗੇ ਸੋ ਆਈ ਡੋਂਟ ਸੀ ਮੱਚ ਵੈਲਿਊ ਇੱਥੋਂ ਪੰਜਾਬ ਦੇ ਅਫਸਰ ਵੀ ਗਏ ਸੀਗੇ ਉਸ ਨਾਲ ਵਗੇ ਉੱਥੇ ਅਫਸਰ ਬੈਠੇ ਆਈ ਥਿੰਕ ਵੈਨ ਇਟ ਕਮਸ ਟੂ ਕੁਐਸਚਨ ਆਫ ਪ੍ਰੋਟੋਕਾਲ ਔਰ ਕਾਉਂਸਲਰ ਆਫੀਸਰ ਅਕੰਪਨਿੰਗ ਦ ਪ੍ਰੋਗਰਾਮਸ ਇਟ ਇਜ਼ ਐਨ ਇੰਪੋਰਟੈਂਟ ਇਸ਼ੂ ਇਟ ਕੈਨ ਨਾਟ ਬੀ ਡਿਸਰਿਗਾਰਡਡ ਅੰਡਰ ਦ ਵਿਯਨਾ ਕਨਵੈਨਸ਼ਨ ਔਨ ਕਾਉਂਸਲਰ ਰਿਲੇਸ਼ਨਸ ਜਿਹਦੇ ਅੰਡਰ ਅਸੀਂ ਕੁਲਭੂਸ਼ਣ ਯਾਦਵ ਦਾ ਕੇਸ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਲੈ ਕੇ ਗਏ ਨੇ every country signatory to the convention has a right of consular access to its citizens in another nation theek hai sanu is demand vich dam lagda india yes india has a right for its consular people to access its pilgrims theek hai india da eh vi concern hega jide dossiers do exchange hoye ne between on ਖਾਲਿਸਤਾਨੀ ਸੈਪਰੇਟਿਸਟ ਟੈਰਰਿਸਟ ਲਾਈਕ ਗੋਪਾਲ ਚਾਵਲਾ 2020 ਵਾਲਾ ਜਿਹੜਾ ਪੰਨੂਆਨ ਹੈ ਉੱਥੇ ਆ ਕੇ ਇਨਵਾਇਰਮੈਂਟ ਨੂੰ ਵਿਸ਼ੀਏਟ ਕਰੇਗਾ ਔਰ ਉੱਥੇ ਇੰਨੀ ਟੈਨਸ਼ਨ ਪਾਏਗਾ ਕਿ ਕਰਤਾਰਪੁਰ ਇਨੀਸ਼ੀਏਟਿਵ ਨੂੰ ਖਤਰਾ ਪਏਗਾ ਠੀਕ ਹੈ ਔਰ ਇਸ ਲਈ ਪ੍ਰੋਟੋਕਾਲ ਅਫਸਰ ਮੰਗੇ ਜਾ ਰਹੇ ਹੈ ਪ੍ਰੋਟੋਕਾਲ ਅਫਸਰ ਔਰ ਕਾਉਂਸਲ ਅਫਸਰ ਇੰਡੀਆ ਇਸ ਲਈ ਮੰਗ ਰਿਹਾ ਹੈਗਾ ਵਿਚ ਇਜ਼ ਇੰਡੀਆਜ਼ ਰਾਈਟ ਕਿ ਕਾਉਂਸਲ ਐਕਸੈਸ ਹੋਏ ਫਰੋਮ ਦੀ ਇੰਡੀਅਨ ਹਾਈ ਕਮਿਸ਼ਨ ਇਨ ਪਾਕਿਸਤਾਨ ਇੰਡੀਆ ਦਾ ਇਹ ਵੀ ਹੈਗਾ ਕਿ ਉਹ ਕਾਉਂਸਲ ਆਫੀਸਰਸ ਜਿਹੜੇ ਨੇ ਉਹ ਵਿਲ ਕੀਪ ਅ ਵਾਚ ਕਿ ਪਿਲਗ੍ਰਮਸ ਨੂੰ ਕੋਈ ਐਂ ਜਿਹੇ ਐਲੀਮੈਂਟਸ ਅਪਰੋਚ ਤਾਂ ਨਹੀਂ ਕਰਦੇ ਜਿਹੜੇ ਖਾਲਿਸਤਾਨੀ ਉੱਥੇ ਬੈਠੇ ਨੇ ਮਿਲੀਟੈਂਟਸ ਟੈਰਰਿਸਟ ਜਿਹੜੇ ਐਂਟੀ ਇੰਡੀਆ ਪ੍ਰੋਪਾਗੈਂਡਾ ਵਿਚ ਇਜ਼ ਇੰਡੀਆਜ਼ ਲੈਜੀਟਮੇਟ ਕੰਸਰਨ ਆਫਟਰ ਆਲ ਅਸੀਂ ਸਾਡੇ ਉੱਥੇ ਸਿਟੀਜ਼ਨ ਜਾ ਰਹੇ ਨੇ ਸਾਨੂੰ ਪਤਾ ਉਹ ਟੈਰਰਿਸਟ ਬੈਠੇ ਨੇ ਉੱਥੇ ਸੋ ਅਗਰ ਉਹ ਜਾ ਕੇ ਸਾਡੇ ਪਿਲਗ੍ਰਮਸ ਨੂੰ ਮਿਲਦੇ ਨੇ ਇੰਡੀਆ ਦਾ ਕੰਸਰਨ ਇੱਕ ਸਵਾਲ ਹੋਰ ਹੈਗਾ ਵਿਕਰਮ ਜੀ ਨਹੀਂ ਇੱਕ ਹੋਰ ਸਵਾਲ ਹੈਗਾ ਇਹਦਾ ਮਤਲਬ ਇਹ ਵੀ ਬਣਦਾ ਹੈ ਕਿ ਜਿਹੜੇ ਤੁਹਾਡੇ ਤੋਂ ਸ਼ਰਧਾਲੂ ਜਾ ਰਹੇ ਆ ਉਹਨਾਂ ਤੇ ਤੁਹਾਡਾ ਵਿਸ਼ਵਾਸ ਨਹੀਂ ਹੈ ਨੋ ਯੂ ਆਰ ਰੋਂਗ ਆਈ ਥਿੰਕ ਯੂ ਆਰ ਪੁਟਿੰਗ ਇਨ ਇਹ ਸਵਾਲ ਹੈ ਕਿ ਨਹੀਂ ਨੋ ਯੂ ਆਰ ਪੁਟਿੰਗ ਦ ਡਿਬੇਟ ਇਨ ਅ ਰੋਂਗ ਮੈਨਰ ਆਈ ਐਮ ਨਾਟ ਸੇਇੰਗ ਦੈਟ ਆਈ ਐਮ ਵਾਟ ਆਈ ਐਮ ਸੇਇੰਗ ਨਹੀਂ ਮੈਂ ਇਹ ਸਵਾਲ ਕਰ ਰਿਹਾ ਵੀ ਇਹ ਸਵਾਲ ਉੱਠੂਗਾ ਫਿਰ ਇਹ ਸਵਾਲ ਉੱਠੂਗਾ ਨਹੀਂ ਉੱਠੇਗਾ ਯੂ ਕੈਨ ਰੇਜ਼ ਇਟ ਬਟ ਆਈ ਸੀ ਇੰਡੀਆ ਹੈਜ਼ ਜੈਨੂਇਨ ਕੰਸਰਨਸ ਔਨ ਇਟ ਔਰ ਅਗਰ ਇਹ ਤੁਹਾਡਾ ਮੈਂ ਸਵਾਲ ਦਾ ਹੁਣ ਜਵਾਬ ਦਿੰਦਾ ਅਗਰ ਇੰਡੀਆ ਦਾ ਇਹ ਕੰਸਰਨ ਜੈਨੂਇਨ ਨਾ ਹੁੰਦਾ ਤੇ ਵਾਈ ਪਾਕਿਸਤਾਨ ਹੈਜ਼ ਰਿਮੂਵ ਗੋਪਾਲ ਚਾਵਲਾ ਫਰੋਮ ਦ ETBP ਕਮੇਟੀ ਐਂਡ ਦ ਗੁਰਦੁਆਰਾ ਕਮੇਟੀ ਔਨ ਰਿਸੀਵਿੰਗ ਦ ਪਿਲਗ੍ਰਿਮਸ ਕਿਉਂ ਰਿਮੂਵ ਕੀਤਾ ਫਿਰ ਠੀਕ ਦੇ ਹੈਵ ਡਿਫਰਡ ਟੂ ਇੰਡੀਆ ਠੀਕ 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 ਮੈਂ ਆ ਰਿਹਾ ਮਨਦੇ ਮਾਲਿਕ ਇਹ ਪ੍ਰੋਟੋਕਾਲ ਅਫਸਰ ਵਾਲਾ ਸਵਾਲ ਮੈਂ ਤੁਹਾਡਾ ਜਵਾਬ ਦੁਬਾਰਾ ਚਾਹੀਦਾ ਇਹ ਇੰਡੀਆ ਦੀ ਜੈਨੂਇਨ ਮੰਗ ਹੈ ਕੀ ਹੈ ਉਸ ਨੂੰ ਪਾਕਿਸਤਾਨ ਨੂੰ ਮੰਨਣਾ ਚਾਹੀਦਾ ਦੇਖੋ ਪਹਿਲੀ ਗੱਲ ਤਾਂ ਇਹ ਆ ਇੰਡੀਆ ਦੇ ਜਥੇ 'ਚ ਮੈਂ ਵੀ ਗਿਆ ਹਾਂ ਇੰਡੀਆ ਦੇ ਨਾਲ ਅਫਸਰ ਜਾਂਦੇ ਰਹੇ ਨੇ ਉਹ ਜਥੇ ਵਾਲਿਆਂ 'ਚ ਬਾਹਰੋਂ ਵੀ ਵਿਦੇਸ਼ਾਂ 'ਚ ਸੈਂਕੜੇ ਬੰਦੇ ਆਉਂਦੇ ਨੇ ਉਹਨਾਂ ਦਾ ਆਪਸੀ ਮੇਲ ਜੋਲ ਵੀ ਹੁੰਦਾ ਉੱਥੇ ਖਾਲਿਸਤਾਨ ਵਿਚਾਰਾਂ ਵਾਲੇ ਵੀ ਨੇ ਦੂਜੇ ਵਿਚਾਰਾਂ ਵਾਲੇ ਵੀ ਨੇ ਤੁਸੀਂ ਇਹ ਕਿਵੇਂ ਕਰ ਸਕਦੇ ਹੋ ਵੀ ਸਾਡੇ ਜਿਹੜੇ ਬੰਦੇ ਜਾਂਦੇ ਨੇ ਉੱਥੋਂ ਆਪ ਦੇ ਨਾਲੋਂ ਵੱਖਰੇ ਵਿਚਾਰੇ ਵਾਲਿਆਂ ਨੂੰ ਨਾ ਮਿਲਣ ਪਾਕਿਸਤਾਨੀ ਸਿੱਖ ਨੇ ਜੀ ਉਹ ਪਾਕਿਸਤਾਨ ਪ੍ਰਤੀ ਵਫਾਦਾਰ ਨੇ ਉਹ ਉੱਥੋਂ ਦੇ ਨਾਗਰਿਕ ਨੇ ਉਹਨਾਂ ਨੂੰ ਉਹਨਾਂ ਪ੍ਰਤੀ ਸਮਰਪਿਤ ਹੋਣਾ ਜ਼ਰੂਰੀ ਹੈ ਜਿਵੇਂ ਅਸੀਂ ਕਰਦੇ ਹਾਂ ਉਹਨਾਂ ਦੇ ਵਿਚਾਰ ਸਾਡੇ ਸਿੱਖਾਂ ਨਾਲੋਂ ਵੱਖਰੇ ਹੋਣਗੇ ਅਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹਨਾਂ ਐਲੀਮੈਂਟਸ ਨੂੰ ਨਾ ਮਿਲਣ ਤੁਹਾਡੇ ਲਈ ਉਹ ਐਲੀਮੈਂਟਸ ਨੇ ਉਹਨਾਂ ਲਈ ਉਹਨਾਂ ਦੀ ਪਰਿਭਾਸ਼ਾ ਹੋਰ ਆ ਇਸ ਕਰਕੇ ਜਦੋਂ ਸਾਡੇ ਬੰਦੇ ਜਾਂਦੇ ਨੇ ਉੱਥੇ ਦੁਨੀਆ ਤੋਂ ਹੋਣਗੇ ਜੀ ਫਿਰ ਤੁਸੀਂ ਕਹੋਗੇ ਉਹਨਾਂ ਨੂੰ ਨਾ ਮਿਲੋ ਜੀ ਉਹਨਾਂ ਨੂੰ ਨਾ ਮਿਲੋ ਜੀ ਇਹ ਐਵੇਂ ਬੇਲੋੜੀਆਂ ਗੱਲਾਂ ਨੇ ਜਿੱਥੇ ਕਿੰਨੀ ਵਾਰ ਜਾਂਦੇ ਨੇ ਉਹ ਸਾਰਿਆਂ ਨੂੰ ਮਿਲਦੇ ਨੇ ਕੁਛ ਨਹੀਂ ਹੁੰਦਾ ਨਾ ਕੋਈ ਤੂਫਾਨ ਆਇਆ ਨਾ ਕੋਈ ਦੂਜੀ ਗੱਲ ਹੋਈ ਆ ਤੀਜੀ ਗੱਲ ਇਹ ਦੋਹਾਂ ਦੇਸ਼ਾਂ ਦਾ ਆਪਸੀ ਮਾਮਲਾ ਉੱਧਰਲਾ ਸਾਡਾ ਦੂਤਾਵਾਸ ਆ ਜਿਹੜਾ ਭਾਰਤ ਦਾ ਉਹ ਉਸ ਜੋ ਸਿਸਟਮ ਬਣਿਆ ਹੋਇਆ ਉਹਦੇ ਰਾਹੀਂ ਆ ਸਕਦਾ ਜਥੇ ਨਾਲ ਜਾਣ ਦਾ ਬਣ ਸਕਦਾ ਇਹ ਜੇ ਨਾਲ ਮੰਨ ਲਓ ਜੇ ਇੰਡੀਅਨ ਅਫਸਰ ਚਲੇ ਵੀ ਜਾਣਗੇ ਜੀ ਦੋ ਚਾਰ ਚਲੇ ਵੀ ਜਾਣਗੇ ਉੱਥੇ ਸਾਰੇ ਪਾਸੇ ਆ ਕੇ ਮਿਲਣਗੇ ਉਹਨੂੰ ਥੋੜ੍ਹਾ ਉਹ ਰੋਕਣਗੇ ਉਹਨਾਂ ਨੇ ਰਿਪੋਰਟ ਹੀ ਦੇਣੀ ਹੈ ਨਾ ਜੀ ਵੀ ਕੌਣ ਕੌਣ ਕਿਹਦੀ ਕੀ ਐਕਟੀਵਿਟੀ ਆ ਸੋ ਦੂਜੇ ਦੇਸ਼ ਦੇ ਵਿੱਚ ਉਹ ਕਿਵੇਂ ਬਿਹੇਵ ਕਰਨ ਤੁਸੀਂ ਉਹਨਾਂ ਨੂੰ ਕਿਵੇਂ ਫੋਰਸ ਕਰ ਸਕਦੇ ਹੋ ਤੁਹਾਨੂੰ ਇਹ ਮੰਨਣਾ ਪਊ ਇੱਕ ਮਿੰਟ ਮੇਰੀ ਗੱਲ ਪੂਰੀ ਸੁਣ ਲਓ ਤੁਹਾਨੂੰ ਵੱਖਰੇ ਵਿਚਾਰਾਂ ਨੂੰ ਆਜ਼ਾਦੀ ਦੇਣੀ ਪਊ ਉਹਨਾਂ ਦਾ ਆਪਣਾ ਦੇਸ਼ ਆ ਅਸੀਂ ਉੱਥੇ ਜਾ ਰਹੇ ਹਾਂ ਇਸ ਕਰਕੇ ਇਹਦੇ ਪ੍ਰਤੀ ਥੋੜ੍ਹਾ ਜਿਹਾ ਓਪਨ ਮਾਈਂਡ ਰਵੱਈਆ ਜਿਹੜਾ ਮੈਨੂੰ ਇਹ ਲੱਗਦਾ ਉਹ ਚਾਹੀਦਾ ਦੂਜੀ ਗੱਲ ਇਹ 'ਚ ਕੋਈ ਹਿੰਦੂ ਸਿੱਖ ਦਾ ਸਵਾਲ ਨਹੀਂ ਨਾਨਕ ਨਾਮ ਲੇਵਾ ਨੇ ਜਿਹੜੇ ਉਹ ਬਹੁਤ ਦੂਰ ਤੱਕ ਗਏ ਹੋਏ ਨੇ ਉੱਥੇ ਵੀ ਨੇ ਦੁਨੀਆ ਦੇ ਵਿੱਚ ਵੀ ਨੇ ਇਹਦੇ ਵਿੱਚ ਸਵਾਲ ਇਹ ਆ ਵੀ
पाकिस्तान प्रति जिहड़ा रवैया जा इस कोरीडोर प्रति जा सिखां दा आपसी दूजे प्रति वह रवैया सही चाहिए भी आपसी मेलजोल चाहिए आ शांति चाहिए आ ये सोच आ जिहड़ी हिंदुआं च भी हो सकती आ इस सोच का विरोधी सिख भी हो सकता भारत सरकार का नुमाइंदा जी जिहड़ा होगा सिख भी हो भारत सरकार की लाइन ही टो करू जो दरबार साहब से हमला होया ज्ञानी जैल सिंह उदो साडा राष्ट्रपति सी सो ए होर तरह दीआं गल्लां ने गल इक सोच ते अप्रोच अमरिंदर सिंह दी ओह जिहड़ी जिहड़ी डिमांड हैगी ओह वी इस विच खारिज हो जांदी आ कि सिख साइकी है जिहड़ी ओहदे विच आईदी आ बिल्कुल मैं नहीं सरकारां अक्सर यार इह सरकारां दा एटीट्यूड हुंदा जिवें हुण मेरी गल सुनो कनेडा वाले प्रधानमंत्री ने कहा मेरे इन्ने सिख ने मंत्री मोदी का कोई भी नहीं एक प्रेशर बनिया उन्होंने हरदीपपुर नूं जां दूजे अपने केड़े सी उन्होंने लै लिया नवजोत इंटेलो साहब दी देखो गल ठीक आ भी ये मसले सरकारां दे लेवल ते हुंदे ने पर एक बंदा रोल लवा दिंदा ठीक है इन्हां दी गल सिद्धू ने अनाउंस करता जदों अनाउंस करता उदों लोकां दीआं भावनावां जाग पईआं सरकार ते प्रेशर बन गया ये पहला वड्डी दूर भी लाउण नूं कहिंदे सी मंत्रीमंडल दी मीटिंग दे एजेंडा नहीं बैठ दे विच गल बड़ी चिरदी जांदी हो गई ठीक हो नहीं नहीं पर सिद्धू दा आपदा रोल आ नहीं दूजी गल वड्डी एक है जिहड़ी इन्हां ने कही पहलों के उहदे च सिख नुमाइंदा होणा चाहीदा सी मतलब देखो गवर्नमेंट का एक डेलीगेशन कोई बनया होया जा कोई एक उस टाइम के उत्ते कौन उत्थे हैगा सैकटरी या सैकटरी लैवल की मीट हो रही है उहदे च इदां नहीं हुंदा अज हुण मिस्टर धनोआ साडे एयर चीफ मार्शल ने इंडिया के हाँ जी आपां कल नूं कोई उल्ट के कह दे जी नहीं जी इत्थे इस पोस्ट ते नहीं फिर दूजी गल कश्मीर दे विच लेफ्टिनेंट जनरल जी एस ढिल्लों उत्थों दे हैगे ने पूरे कमांडर बने हुए इह कोई गल्लां नहीं कीआं कि उहदे च सिख इत्थे आउणा जां हिंदू देखो गुरु नानक देव जी सारिआं दे सांझे सीगे उहनां ने सांझीवालता दा संदेश मैं लगदा सी डिमांड करके विदाउट एनी रीजन और इहनूं सकोड़ के ना साडे च बड़ी प्रॉब्लम है असीं उहनूं सकोड़ के अपने एक सिखां दे ओह सिर्फ उस सरूप दे विच किसे असीं अमृत छकिआ जां दाढ़ी रखी अपनी बिल्कुल बिल्कुल आरएसएस कोई सिक्का बल दिख नहीं रहा मैं दिख रहा चार बैठा दो नानक नाम लेवा संगत की गल होंगी है उस फलसफे के विचारे जी योजी बहस हो रही है नानक नाम लेवा संगत नी सट वजती होगी गुरु नानक साहब के फलसफे भी वजती होगी जो ये सट वजती है तो मेरा तो दिल करता कि मैं माफ़ी मंगया करा जो इस फलसफे को सट वजती है पर करा कि पॉलिटिक्स है जी इस लंघे तो पासे हो नहीं रही ब्रेक तो वापस आ रहे फीस चार्जिंग इशू पे बाकी सारे मुद्दों पे सहमति हो गई है अपने काम के इंडियन जिम्मेदार हैं जो उन्होंने करना है हम खोल देंगे सवाल वड्डा इको पुछ रहे इस डिबेट के करतारपुर लांघे मुतलक तीजी बैठक में भारत पाकिस्तान ने कि रणनीति बनाई विक्रमजीत सिंह असी अड़िकियां ते गल कर ली है की है कोई वैलकम करने वाली गल हैगी है वैलकम भी कर दिए कुछ विक्रमजीत सिंह नहीं आई थिंक तुसी देखो कि पाकिस्तान ने जिहड़े भी पॉइंट से डिसएग्री किया सी इन द बिगनिंग कि सिर्फ 500-700 बंदे आ सकते हैं डेजिग्नेटेड डेज से आ सकते हैं ओनली सिक्स विल कम ये भी पाकिस्तान ने बड़ा एक कंट्रोवर्शियल करती सी डिमांड के सिर्फ सिक्स विल बी अलाउड विच इज़ रोंग वाई ओनली सिक्स हुण हर तरह पहला फिर पाकिस्तान ने यह भी कहा परसन होल्डिंग द इंडिया ओरिजिन कार्ड जो पी आई ओ कार्ड होंगे वो भी अलाउ करता इन्होंने सो पाकिस्तान ये कर रहा है कि हौली हौली सारी डिमांड्स नू अग्री कर जूगा बट इट वॉन्ट्स के इंडिया भी पाकिस्तान आके गल करे डेलीगेशन पाकिस्तान भी आए और ये प्रोलोंग होए जरा डिस्कशन और मोडैलिटीज से प्रोलोंग होए गल और बेसिकली आई थिंक ये भाई साहब जिहड़े ने इन्हां दे जिहड़े कंसर्नस ने ना ऑन द काउंसलर ऑफिसर इन्हां नूं थोड़ी जी दे आर नॉट सीइंग द लार्जर पिक्चर हुण प्लीज़ अंडरस्टैंड वन थिंग
कि ये जिहड़े गोपाल चावला पन्नूवान जिहड़े बंदे हैगे ने ओ जिहड़ी हिंदुत्वा फोर्सेस इंडिया च बैठिया ने करतारपुर कोरीडोर नू खत्म करन लई जां अटैक करन लई ओ इह जिहे बंदियां नू यूज़ करके अपनी मीडिया नू उछाल के ओ कहणगे देखो जी ये पिलग्रम्स उत्थे जाके मिल रहे उहनां नू ठीक है ओ इस करतारपुर इनिशिएटिव नू किल कर देणगे और नुकसान सरदारां दा ही होना किसी होर दा नहीं होना ठीक है ना एक मिनट मेरी गल सुन सो अगर साडा काउंसलर ऑफिसर उत्थे एक्सेस करता है वो लीगल राइट है इंडिया का उन्हें जाके तो रोकना नहीं उन्हें अपनी रिपोर्ट देनी है अगर पाकिस्तान कोई गलत काम उत्थे नहीं कर रहा तो तुहानू की फिक्र है इट इज़ इंडियाज राइट टू हैव काउंसलर एक्सेस टू इट्स सिटीजन जो उत्थे जा रहे हैं वियना कन्वेंशन हो सकता चौथी बैठक दे विच ए अड़िका भी दूर हो जाए बिल्कुल एक मिनट हालांकि क्योंकि पाकिस्तान नूं भी पॉजिटिव रिएक्शन आया जो डॉक्टर मोहम्मद फैसल मैं पॉजिटिव रिएक्शन मैं कह रहा कि तुम नोट करो कि इंडिया का जो डॉसियर गया और जिते बड़ा रौला पे इंडिया जब साडे एस जी पी सी के जत्थे जाते गुरुद्वारों तो गोपाल चावला आके साडे हाई कमिशन के ऑफिशल्स जाके मिलना चाहते थे अपने पिलग्रम्स नूं जो राइट है अंडर द वियना कन्वेंशन उन्होंने जाके रोकता सी गोपाल चावला भी गोपाल चावला कौन है उन्होंने उन्होंने रोकने लिए हु इज़ ही टू स्टॉप दम और वह होया कि वो वीडियोज़ गोपाल चावला के नारे ला रहा है खालिस्तान जिंदाबाद AK-47 लैके पन्नूवान उत्थे अपना प्रोपागेंडा कर रहा है हिंदुत्वा फोर्सेस ने मीडिया में उछालती गल देखो जी ये तो टर और होया कि करतारपुर साहब कोरीडोर नू सैबोटाज करन दी जिहड़ी एफर्ट सी उन्हूं एक बड़ी वड्डी मदद मिली सो अगर खालसे साडे सरदार अपना थोड़ा सूझबूझ नाल सोचन तो इस गेम विच ना ट्रैप विच ना फोन तुहाडा की है तुहाडा ये कि साडे श्रद्धालु जाके करतारपुर साहब जाके दर्शन देना आराम नाल दैट इज़ योर एम होर तां तुहाडा कोई एम नहीं हैगा सो उन्हों इंश्योर करने रियलिटी नू नोटिस करो कि रियलिटी की हैगी है और डोंट फॉल इन टू दिस ट्रैप हाँ जी अमरिंदर सिंह जी की कहना चाहोगे हुण तुसीं मेरा सवाल इस करके सी मैं गोपाल चावले दा जिक्र इस डिबेट विच नहीं लैणा चाहुंदा सी नहीं मैं भी जगजीत कौर दा जिक्र नहीं करना चाहुंदा सी पर हुण सवाल हैगा विक्रम जी जदों वार वार गोपाल चावले दा जिक्र कर रहे हैं सवाल यह बनता हैगा उही गोपाल चावला असी लोकां ने इत्थे हीरो बनाता जदों जगजीत कौर ते उहनां दे परिवार दे विचाले सहमति करवांदा होया नज़र आ रहा गवर्नर दे सामने हुण गोपाल चावला हीरो है देखो के बी जी पाकिस्तान नैशनल है असी किस ट्रैप विच फसे जा रहे हैं बिल्कुल सानू उस दे डिस्कस करन दी कोई जरूरत नहीं है अनसेसली इंडियन गवर्नमेंट ने उन्हूं हीरो बनाया कह के भी पाकिस्तान नू कि असी तां तुहाडे नाल नेगोशिएट करांगे जे गोपाल चावला नू रिमूव करोगे उन्होंने क्या कर देने है मेरा यह मानना है तुहानू गलत लगदियां ना जी तुहानू गलत लगदियां क्यों नहीं लगणगे इंडिया दे खिलाफ ओह ते बैठ के नारे लाएगा हिंदुस्तान मुर्दाबाद कहेगा ये किवें बर्दाश्त करांगे बहुत लोग की कह रहे हैं हफी सैयद दा ओह खास बंदा है नहीं बर्दाश्त करते चाहे जिथे मर्जी है देखो गल काउंसलर असैस दी हो रही है मेरा मानना है कि गुरुद्वारे दे अंदर केड़ा मत्था टेकेगा केड़ी अरदास करेगा काउंसलर वाच करेगा अरे यार परमिट जिथे होना तुसी एंट्री ते बिठा दो काउंसलर अपना नहीं नहीं असी उस पासे ना लेके जाइए करतारपुर दे अंदर काउंसलर ने की करना तुहाडे दर्शनां ते सवाल नहीं हैगा तुसी मत्था किवें टेक रहे हो उस ते सवाल नहीं हैगा काउंसलर सवाल ये है कि तुसी उत्थे जाके होर की कर रहे हो इस बड़े रौले पे विरोध होया इधरों होया दुनिया चो सिखां दी भावना दा प्रेशर होया सारियां गल्लां ने जिहड़ी एक ठीक दिशा वल जा रही आ इह ठीक आ मतलब भारत नूं इतराज़ आ बहुत सारियां गल्लां ते पर उत्थों दे सिख ने जिहड़े किवें सोचदे ने मान लो वह अपनी गुरुद्वारा कमेटी बनाउंदे ने जी उन्हां दे वक्खरे विचार ने वह उन्हां लई असीं जिम्मेवार नहीं हाँ वह अपने देश प्रति उहदे प्रति जिम्मेवार ने पाकिस्तान का एक होर रवैया साडा एक होर रवैया इस करके इन्हां गल्लां प्रति सानूं भी थोड़ा जिहा खुले मन नाल चलना चाहिए सानूं भी इन्हां दीआं शर्तां नहीं लाउणियां चाहीदियां किसे तरह दीआं पर कुछ नहीं हुंदा ਸਾਡੇ ਇੱਕ ਦਿਨ ਜਿੱਥੇ ਜਾਣ ਨਾਲ ਕਿਸੇ ਦਾ ਮਾਈਂਡ ਸੈਟ ਨਹੀਂ ਹੁੰਦਾ ਅੱਜ ਕਿਹਨੂੰ ਨਹੀਂ ਗੋਪਾਲ ਚਾਵਲਾ ਦੇ ਵਿਚਾਰਾਂ ਬਾਰੇ ਪਤਾ ਜੀ ਸੋਸ਼ਲ ਮੀਡੀਆ ਤੇ ਸਾਰਾ ਹੋ ਰਿਹਾ ਹਰ ਵੀਡੀਓ ਤੇ ਹੋ ਰਿਹਾ ਗੁਰਵੰਤ ਪਤਵੰਤ ਪੰਨੂ ਦੀ ਵੀਡੀਓ ਵਾਲੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਬਿਨਾਂ ਵਜ੍ਹਾ ਦਾ ਡਰ ਪੈਦਾ ਕਰਨ ਦੀ ਕੋਸ਼ਿਸ਼ ਹੈ
ਕੋਈ ਬਿਨਾਂ ਮਤਲਬ ਵਾਧੂ ਦੇ ਪੰਗੇ ਨੇ ਜੀ, ਕੋਈ ਇਸ਼ੂ ਨਹੀਂ, ਕੋਈ ਫਰਕ ਨਹੀਂ। ਗੁਰਪਤਵੰਤ ਪੰਨੂ ਆ ਜਿਹੜਾ ਸਾਰੀ ਵੀਡੀਓ ਤੇ ਉਹਨਾਂ ਤੇ ਸਾਰਿਆਂ ਤੇ ਚੱਲ ਰਿਹਾ ਜੀ, ਇਹਦੇ ਇਹਨਾਂ ਨਾਲ ਕੋਈ ਸਾਡੇ ਸਾਡੇ ਲੋਕਾਂ ਨੇ, ਸਾਡੇ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਆਪਣੇ ਦੇਸ਼ ਪੰਜਾਬ ਬਾਰੇ ਇਸ ਨਜ਼ਰੀਏ ਤੋਂ ਸਾਡਾ ਕਿਹਾ ਕੀ ਹਿੱਤ ਨੇ ਸਾਡੇ ਪੰਜਾਬ ਦੇ, ਉਹਨਾਂ ਨੇ ਉੱਥੋਂ ਖੜ ਕੇ ਸੋਚਣਾ। ਪੰਨੂ ਦੇ ਹਿੱਤ ਕੀ ਨੇ, ਉਹਨਾਂ ਨੇ ਇੱਥੋਂ ਥੋੜਾ ਸੋਚਣਾ, ਉਹਨੇ ਅਮਰੀਕਾ ਬੈਠੇ ਸੋਚਣਾ, ਉਹਨੂੰ ਉੱਥੋਂ ਪੈਸਾ ਆਉਂਦਾ ਇਸ ਗੱਲ ਦਾ, ਇਸ ਗੱਲ ਇਹੋ ਜਿਹੀ ਨਫ਼ਰਤ ਫੈਲਾਉਣ ਦਾ ਉਹਨੂੰ ਪੈਸਾ ਮਿਲਦਾ। ਮੈਂ ਤਾਂ ਮੇਰਾ ਨਫ਼ਰਤ ਨਹੀਂ ਜਾਂਦਾ। ਤੁਸੀਂ ਹੁਣ ਤੱਕ ਦੇਖ ਲਓ ਜੀ, ਪਾਕਿਸਤਾਨ ਦਾ ਹਮੇਸ਼ਾ ਹੀ ਜਿੰਨੇ ਵੀ ਇਤਰਾਜ਼ ਉਠਾਏ ਨੇ ਉਹਦਾ ਪੋਜ਼ਿਟਿਵ ਰਵੱਈਆ ਰਿਹਾ, ਜਿੰਨੇ ਵੀ ਸਹੀ ਜਾਂ ਗਲਤ ਜਾਂ ਵੱਧਵੇਂ ਇਤਰਾਜ਼ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨੇ। ਸੋ ਇਹ ਤੋਂ ਆਸ ਇਹੀ ਰੱਖੀ ਜਾਣੀ ਚਾਹੀਦੀ ਆ ਵੀ ਇਹ ਸਹੀ ਦਿਸ਼ਾ ਵੱਲ ਗੱਲ ਜਾ ਰਹੀ ਆ ਤੇ ਇਹ ਅੰਤਮ ਤੌਰ ਤੇ ਪੰਜਾਬ ਦੇ ਫਾਇਦੇ 'ਚ ਵੀ ਰਹਿਣੀ ਆ, ਦੋਹਾਂ ਦੇਸ਼ਾਂ ਦੇ ਫਾਇਦੇ 'ਚ ਵੀ ਰਹਿਣੀ, ਖਿੱਤੇ ਦੇ ਫਾਇਦੇ 'ਚ ਰਹਿਣੀ ਆ। ਸਾਨੂੰ ਫਿਊਚਰ ਪ੍ਰੋਸਪੈਕਟਿਵ ਦੇਖਣਾ ਚਾਹੀਦਾ ਹੈਗਾ। ਵਿਕਰਮਜੀਤ, ਲਾਸਟ ਸਵਾਲ, ਕਰਤਾਰਪੁਰ ਲਾਂਘੇ ਤੇ ਹੁਣ ਬਾਕੀ ਕੀ ਹੈ, ਇੱਕ ਬੈਠਕ, ਉਸ ਬੈਠਕ ਤੋਂ ਬਾਅਦ ਅੱਗੇ ਕੀ ਹੈ? ਦੇਖੋ, ਇੱਕ ਬੈਠਕ ਹੋਪਫੁਲੀ ਪੋਜ਼ਿਟਿਵ ਇੰਡੀਕੇਸ਼ਨਸ ਹੀ ਆ ਰਹੀਆਂ ਨੇ ਕਿ ਬੋਥ ਗਵਰਨਮੈਂਟਸ ਵਿਲ ਯੂ ਨੋ ਸੈਟਲ ਇਟ ਇਨ ਐਨ ਐਮਿਕੇਬਲ ਮੈਨਰ, ਔਰ ਸਾਡੇ ਸ਼ਰਧਾਲੂ ਉੱਥੇ ਜਾਣਗੇ, ਔਰ ਸਾਨੂੰ ਕੋਈ ਐਂ ਜੀ ਕੰਡੀਸ਼ਨ ਨਹੀਂ ਕ੍ਰੀਏਟ ਕਰਨੀ ਚਾਹੀਦੀ ਜਿਹਦੇ ਨਾਲ ਜਿਹੜੀ ਨੈਗੇਟਿਵ ਫੋਰਸਿਸ ਨੇ ਔਨ ਬੋਥ ਸਾਈਡਸ ਆਫ ਦਾ ਬਾਰਡਰ ਉਹਨੂੰ ਯੂਜ਼ ਕਰਕੇ ਔਰ ਇਸ ਇਨੀਸ਼ੀਏਟਿਵ ਨੂੰ ਦਬਾਉਣ ਦੀ ਜਾਂ ਉਹਨੂੰ ਕਹਿੰਦੇ ਨਾ ਸਕਟਲ ਕਰਨ ਦੀ ਕੋਸ਼ਿਸ਼ ਕਰਨਗੀ। ਐਂਡ ਆਈ ਥਿੰਕ ਵੀ ਆਰ ਨੋਟ ਅੰਡਰਸਟੈਂਡਿੰਗ ਕਿ ਇਹ ਸਾਰੀ ਜਿਹੜੀ ਜੀਓਪੋਲੀਟੀਕਲ ਗੇਮ ਚੱਲ ਰਹੀ ਹੈ ਇਹ ਪਰਸੈਪਸ਼ਨ ਮੈਨੇਜਮੈਂਟ ਦੀ ਹੈਗੀ ਹੈ। ਅਗਰ ਉੱਥੇ ਪਰਸੈਪਸ਼ਨ ਇਹ ਬਣ ਗਈ ਕਿ ਟੈਰਰਿਸਟ ਆ ਗਏ, ਗੋਪਾਲ ਚਾਵਲਾ ਉਹਨਾਂ ਨਾਲ ਮਿਲ ਰਿਹਾ ਔਰ ਉਹਨਾਂ ਨੂੰ ਇਨਫਲੂਐਂਸ ਕਰ ਰਿਹਾ, ਤਾਂ ਇੱਥੇ ਜਿਹੜੇ ਬੰਦੇ ਬੈਠੇ ਨੇ ਉਹ ਇਹਨੂੰ ਯੂਜ਼ ਕਰਕੇ ਉਹਨੂੰ ਫਿਰ ਅੜਚਣਾ ਪਾਉਣਗੇ ਔਰ ਭਾਈ ਸਾਹਿਬ ਇੱਥੇ ਬੈਠ ਕੇ ਡਿਬੇਟਾਂ ਕਰੀ ਜਾਣਗੇ, ਸਾਡੇ ਸ਼ਰਧਾਲੂ ਵੀ ਇੱਥੇ ਬੈਠੇ ਰਹਿਣਗੇ, ਅਸੀਂ ਤਾਂ ਡਿਬੇਟਾਂ ਕਰਾਂਗੇ ਸਾਨੂੰ ਤਾਂ ਬੜਾ ਫਾਇਦਾ, ਪਰ ਜਿਹੜੇ ਸਾਡੇ ਸ਼ਰਧਾਲੂ ਨੂੰ ਉਹ ਤਾਂ ਇੰਡੀਆ 'ਚ ਹੀ ਰਹਿ ਜਾਣਗੇ। ਕਰਤਾਰਪੁਰ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਨੂੰ ਦੂਰਬੀਨ ਨਾਲ ਹੀ ਦੇਖੀ ਜਾਂਦੇ ਅਸੀਂ ਬਿਟਾ ਕੁੱਲ ਮਿਲਾ ਕੇ ਦੋਨਾਂ। ਸੋ ਲੈਟ ਅਸ ਨਾਟ ਫਾਲ ਇਨਟੂ ਅ ਟ੍ਰੈਪ ਐਂਡ ਲੈਟ ਅਸ ਯੂਜ਼ ਆਰ ਬ੍ਰੇਨਸ ਫਾਰ ਅ ਚੇਂਜ। ਕੁੱਲ ਮਿਲਾ ਕੇ ਇੱਕ ਗੱਲ ਹੋਰ ਹੈ, ਮੇਰੀ ਇੱਕ ਗੱਲ ਲਾਈਨ ਹੀ ਜੋੜਨੀ ਹੈ ਕਿ ਕਰਤਾਰਪੁਰ ਦਾ ਲਾਂਘਾ ਖੁੱਲਣ ਲੱਗਿਆ ਹੁਣ, ਪਰ ਜਥੇ ਤਾਂ ਸਾਡੇ ਹਰ ਸਾਲ ਜਾਂਦੇ ਨੇ, ਵਿਸਾਖੀ ਤੇ ਵੀ ਜਾਂਦੇ ਆ, ਉਹ ਤੋਂ ਜਿਹੜਾ ਗੁਰਪੁਰਬ ਦਾ ਹੁੰਦਾ ਗੁਰੂ ਨਾਨਕ ਦੇਵ ਜੀ ਦਾ ਉਦੋਂ ਵੀ ਜਾਂਦੇ ਆ, ਇਹ ਤਾਂ ਸਿਰਫ ਲਾਂਘਾ ਖੁੱਲਣ ਲੱਗਾ ਨਾ, ਇਹ ਚੀਜ਼ਾਂ ਤਾਂ ਪਹਿਲਾਂ ਵੀ ਸਾਰੀਆਂ ਫੋਲੋ ਹੁੰਦੀਆਂ ਰਹੀਆਂ ਨੇ ਉਹਦੇ ਜਥਿਆਂ ਦੇ ਨਾਲ। ਹੁਣ ਜਿਵੇਂ ਭਾਈ ਸਾਹਿਬ ਨੇ ਦੱਸਿਆ, ਮਲਵਿੰਦਰ ਸਿੰਘ ਜੀ ਨੇ, ਵੀ ਉਹਦੇ ਨਾਲ ਆਫੀਸਰ ਜਾਂਦੇ ਨੇ, ਉਹ ਕਹਿੰਦੇ ਸ਼ਰਧਾਲੂ ਬਣ ਕੇ ਜਾਂਦੇ ਰਹੇ ਉਸ ਪੇਸ ਵਿੱਚ ਵੀ ਜਾਂਦੇ ਨੇ, ਵੈਸੇ ਵੀ ਆਫੀਸ਼ੀਅਲੀ ਵੀ ਜਾਂਦੇ ਨੇ, ਆਫੀਸ਼ੀਅਲੀ ਵੀ ਜਾਂਦੇ ਨੇ, ਆਫੀਸ਼ੀਅਲੀ ਇਹ ਕੋਈ ਇਸ਼ੂ ਹੀ ਹੈ ਨਹੀਂ ਗਾ, ਸਰਕਾਰ ਦੇ ਜਾਂਦੇ ਨੇ, ਇਹ ਕੋਈ ਇਸ਼ੂ ਨਹੀਂ ਹੈਗਾ, ਇਹ ਸਰਕਾਰ ਦਾ ਅਧਿਕਾਰ ਹੈ। ਇਤਿਹਾਸਕ ਜਿਹੜਾ ਕਰਤਾਰਪੁਰ ਕਾਰੀਡੋਰ ਆ, ਇਹ ਜੋ ਰੂਟੀਨ ਦੇ ਜਥੇ ਨੇ ਉਹਨਾਂ ਨਾਲੋਂ ਨਹੀਂ, ਇਹਦੀ ਬਹੁਤ ਵੱਡੀ ਇੰਪੋਰਟੈਂਸ, ਬਹੁਤ ਇੰਪੋਰਟੈਂਟ, ਬਹੁਤ ਵੱਡੀ ਇੰਪੋਰਟੈਂਸ ਆ, ਰੈਗੂਲਰ ਜਾਣ ਦੀ ਗੱਲ ਆ ਜਿਹੜੀ ਤੁਸੀਂ, ਇੱਕ ਬਹੁਤ ਵੱਡੀ ਗੱਲ ਆ ਦੋਹਾਂ ਦੇਸ਼ਾਂ 'ਚ ਅਮਨ ਸ਼ਾਂਤੀ ਲਈ ਤੇ ਸਿੱਖਾਂ ਦਾ ਉਧਰਲੇ ਸਿੱਖਾਂ ਨਾਲ ਆਪਣੇ ਗੁਰਧਾਮਾਂ ਨਾਲ ਜਾਂ ਦੋਹਾਂ ਪੰਜਾਬਾਂ ਦਾ ਆਪਸ ਮੇਲ ਵਧਣ ਲਈ ਇਹ ਬਹੁਤ ਵੱਡੀ, ਇਸ ਲਾਂਘੇ ਦੇ ਨਾਲ ਵਪਾਰਕ ਰਸਤੇ ਉਹ ਵੀ ਖੁੱਲਣਗੇ ਜੀ। ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ, ਅਮਰਿੰਦਰ ਸਿੰਘ ਤੁਹਾਡਾ, ਵਿਕਰਮ ਜੀ ਤੁਹਾਡਾ ਬਹੁਤ ਧੰਨਵਾਦ, ਗੁਰਪ੍ਰੀਤ ਜੀ ਤੁਹਾਡਾ ਬਹੁਤ ਧੰਨਵਾਦ। ਇਸ ਲਈ ਦੋਨਾਂ ਮੁਲਕਾਂ ਦੇ ਵਿੱਚ ਬੈਠੇ ਜਿਹੜੇ ਲੋਕ ਹੈਗੇ, ਨਾਨਕ ਨਾਮ ਲੇਵਾ ਸੰਗਤ ਹੈਗੀ ਆ, ਉਹਨਾਂ ਦੇ ਦਿਮਾਗ ਨਾਲ ਸੋਚਣਾ ਚਾਹੀਦਾ, ਕਿਸੇ ਟ੍ਰੈਪ ਵਿੱਚ ਫਸਣ ਦੀ ਜ਼ਰੂਰਤ ਨਹੀਂ। ਕਰਤਾਰਪੁਰ ਲਾਂਘੇ ਦੀ ਕੀ ਹੈ ਬਾਕੀ, ਇਹ ਇਸ ਸਵਾਲ ਦਾ ਜਵਾਬ ਹੈ, ਉਹ ਤਿੱਕਰ ਕਾਇਮ ਰਹੇਗਾ ਜੋ ਤਿੱਕਰ ਲਾਂਘਾ ਖੁੱਲ੍ਹਦਾ ਨਹੀਂ, ਜਦੋਂ ਸਵਾਲ ਕਾਇਮ ਰਹਿਣਗੇ ਤਾਂ ਮੈਂ ਡਿਬੇਟ ਕਰਦਾ ਰਹੂੰਗਾ। ਬਹੁਤ ਧੰਨਵਾਦ।